ਤੁਸੀਂ ਖਾਲਿਸਤਾਨ ਦੀ ਜਿਹੜੀ ਮੁਹਿੰਮ ਹੈ ਉਹਦੇ ਨਾਲ ਵੀ ਜੁੜੇ ਰਹੇ, ਤੁਸੀਂ ਆਵਾਜ਼ ਚੁੱਕਦੇ ਰਹੇ। ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰੇ ਦੇ ਵਿੱਚ ਇੱਕ ਡੱਬਾ ਰੱਖਿਆ ਗਿਆ। ਕੌਮ ਲਈ ਖੜਨਾ ਚਾਹੁੰਦੇ ਜਾਂ ਕੁਝ ਕਰਨਾ ਚਾਹੁੰਦੇ ਉਹ ਆਪਣੇ ਨਾਂ ਪਾਓ। IAS 22 ਦੇ ਮੈਂਬਰ ਸੀ ਔਰ ਵਿੱਚ WSO ਵਿੱਚ ਹੀ ਸੀ ਨਾਲ। ਬੱਬਰ ਖਾਲਸਾ ਐਕਟਿਵ ਸੀ ਇੱਥੇ? ਬੱਬਰ ਖਾਲਸਾ ਵੀ ਸੀ। ਤੁਹਾਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਉਸ ਤੋਂ? ਵੀ ਇੱਥੇ ਜਿਹੜੇ ਸਿੰਘ ਸਾਹਿਬ ਸੀਗੇ ਉਹਨਾਂ ਨੇ ਦਿੱਤਾ, ਉਹਨਾਂ ਨੇ ਸਮਾਨ ਦਿੱਤਾ, ਵੈਪਨ ਸਪਲਾਈ ਕੀਤੀ ਜੀ। ਸਾਡੇ ਵਰਗਿਆਂ ਤੋਂ BJP ਬੰਦ ਕਰ ਦਿੱਤੇ, ਅਸੀਂ ਤਾਂ ਬਲੈਕ ਲਿਸਟ ਚਲੇ ਗਏ। ਅਡਵਾਨੀ ਦੇ ਜਾ ਕੇ ਉੱਥੇ ਕੀਰਤਨ ਕਰਨ ਲੱਗੇ। ਉਹ ਡਿਵੈਲਪਮੈਂਟ ਆ ਟੋਰਾਂਟੋ ਦੇ ਵਿੱਚ, ਉਹਨਾਂ ਰਾਹੀਂ ਆਉਂਦਾ ਸੀ, ਉਹਨਾਂ ਦੀ ਕੋਈ ਚੈਕਿੰਗ ਨਹੀਂ ਸੀ ਹੁੰਦੀ। ਤੇ ਜਿਹੜੀ ਪਾਕਿਸਤਾਨ ਦੀ IAS ਪੈਸੇ ਘੱਟ ਦਿੰਦੇ ਆ, ਡਰੱਗ ਜ਼ਿਆਦਾ। ਭਾਰਤ ਤੋਂ ਬੜੇ ਜਿਹੜੇ ਇਸ ਤਰੀਕੇ ਦੇ ਗੁੰਡਾ ਅਨਸਰ ਹੈ ਉਹ ਇੱਥੇ ਆ ਰਹੇ, ਇੱਥੇ ਆ ਕੇ ਉਹ ਅੱਗ ਲਾਉਂਦੇ ਆ, ਐਕਸਟੋਰਸ਼ਨ ਮਨੀ ਮੰਗਦੇ ਆ, ਗੋਲੀਆਂ ਚਲਾਉਂਦੇ, ਲੋਕਾਂ ਨੂੰ ਮਾਰ ਦਿੰਦੇ ਆ। ਕੈਨੇਡੀਅਨ ਗਵਰਨਮੈਂਟ ਨੇ ਵੀਜ਼ੇ ਕਿੱਦਾਂ ਦਿੱਤੇ ਗੈਂਗਸਟਰਾਂ ਨੂੰ? ਪਾਕਿਸਤਾਨ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਉਹ ਇੱਥੇ ਆਪਰੇਟ ਕਰ ਰਹੀ ਹੈ, ਤੁਸੀਂ ਉਹਨੂੰ ਕਿੱਦਾਂ ਕਾਊਂਟਰ ਕਰੋਗੇ? ਇੱਥੇ ਘੱਟੋ ਘੱਟ 58 ISI ਦੇ ਮੈਂਬਰ ਆ। ਨਿਊਜ਼ ਡਰਬੀ ਦੇ ਇਸ ਪ੍ਰੋਗਰਾਮ ਇਨਸਾਈਟ ਵਿਦ ਸਮੀਰ ਕੌਸ਼ਲ 'ਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਔਰ ਅੱਜ ਜਿਹੜੀ ਅਸੀਂ ਗੱਲਬਾਤ ਕਰਾਂਗੇ ਇਹ ਬੜੀ ਮਹੱਤਵਪੂਰਨ ਹੈ, ਬੜੀ ਗੰਭੀਰ ਹੈ ਔਰ ਸਮਝਣ ਵਾਲੀ ਗੱਲਬਾਤ ਹੈ। ਇਹਦੇ 'ਚੋਂ ਕੋਈ ਨੈਰੇਟਿਵ ਤਲਾਸ਼ਣ ਦੀ ਕੋਸ਼ਿਸ਼ ਨਾ ਕੀਤੀ ਜਾਏ, ਲੇਕਿਨ ਜੇ ਕੋਈ ਤਲਾਸ਼ਦਾ ਤਾਂ ਅਸੀਂ ਉਹਨੂੰ ਰੋਕ ਵੀ ਨਹੀਂ ਸਕਦੇ। ਲੇਕਿਨ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਕਿਸ ਤਰੀਕੇ ਨਾਲ ਕਈ ਵਿਚਾਰਧਾਰਾਵਾਂ ਜਿਹੜੀਆਂ ਨੇ ਉਹ ਸ਼ੁਰੂ ਹੁੰਦੀਆਂ ਔਰ ਕਿਸ ਤਰੀਕੇ ਨਾਲ ਉਹ ਅੱਗੇ ਵਧਦੀਆਂ, ਉਹਦੇ 'ਚ ਕਿਸ ਤਰੀਕੇ ਨਾਲ ਬਦਲਾਅ ਆਉਂਦੇ ਆ ਔਰ ਦਰਅਸਲ ਉਹਨਾਂ ਦੇ ਪਿੱਛੇ ਦੇ ਕਾਰਨ ਕੀ ਹੁੰਦੇ ਆ। ਅੱਜ ਜਿਹੜੀ ਗੱਲਬਾਤ ਕਰਾਂਗੇ, ਮੇਰੇ ਨਾਲ ਇੱਕ ਅਜਿਹੀ ਸ਼ਖਸੀਅਤ ਸ਼ਾਮਿਲ ਹੈ ਜਿਨ੍ਹਾਂ ਦਾ ਕੈਨੇਡਾ ਦੇ ਵਿੱਚ, ਕੈਨੇਡਾ ਤੋਂ ਬਾਹਰ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਔਰ ਇਨਫੈਕਟ ਜੇਕਰ ਦੇਖੀਏ ਤਾਂ ਬਹੁਤ ਸਾਰੇ ਮੁਲਕਾਂ ਦੇ ਵਿੱਚ ਨਾਮ ਜਿਹੜਾ ਉਹ ਡਿਫਰੈਂਟ ਰੀਜ਼ਨਸ ਦੇ ਕਰਕੇ ਪ੍ਰਚਾਰਿਤ ਹੁੰਦਾ ਰਿਹਾ, ਪ੍ਰਸਾਰਿਤ ਹੁੰਦਾ ਰਿਹਾ। ਬਹੁਤ ਸਾਰੀਆਂ ਕੰਟਰੋਵਰਸੀਜ਼ ਜਿਹੜੀਆਂ ਉਹਨਾਂ ਦੇ ਨਾਮ ਨਾਲ ਜੁੜੀਆਂ ਰਹੀਆਂ। ਲੇਕਿਨ ਵੱਡੀ ਗੱਲ ਇਹ ਹੈ ਕਿ ਵੱਡੇ ਵੱਡੇ ਜਿਹੜੇ ਨਾਮ, ਜਿਹਦੇ 'ਚ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦਾ, ਜਿਹੜੇ ਫਾਰਮਰ ਪ੍ਰਾਈਮ ਮਿਨਿਸਟਰ, ਉਹਨਾਂ ਦਾ ਨਾਮ ਵੀ ਆਉਂਦਾ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਮ ਦੇ ਨਾਲ ਜੁੜਿਆ ਰਿਹਾ। ਅੱਜ ਜਿਹੜੀ ਗੱਲਬਾਤ ਕਰਾਂਗੇ, ਮੇਰੇ ਨਾਲ ਸ਼ਾਮਿਲ ਨੇ ਮਿਸਟਰ ਜਸਪਾਲ ਅਟਵਾਲ। ਜਸਪਾਲ ਅਟਵਾਲ ਜੀ, ਬਹੁਤ ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ। ਅਟਵਾਲ ਸਾਹਿਬ, ਜਿਸ ਤਰ੍ਹਾਂ ਮੈਂ ਇੰਟਰੋਡਕਸ਼ਨ ਦੱਸਿਆ ਕਿ ਬਹੁਤ ਸਾਰੀਆਂ ਕੰਟਰੋਵਰਸੀਜ਼ ਵੀ ਜੁੜੀਆਂ ਹੈ, ਬਹੁਤ ਸਾਰੇ ਵਿਵਾਦ ਜਿਹੜੇ ਉਹ ਜੁੜੇ ਰਹੇ ਹੈ। ਲੇਕਿਨ ਕੈਨੇਡਾ ਦੇ ਵਿੱਚ ਤੁਸੀਂ, ਬਹੁਤ ਸਾਰੇ ਲੋਕ ਜਾਣਦੇ ਆ ਕਿ ਤੁਸੀਂ ਖਾਲਿਸਤਾਨ ਦੀ ਜਿਹੜੀ ਮੁਹਿੰਮ ਹੈ ਉਹਦੇ ਨਾਲ ਵੀ ਜੁੜੇ ਰਹੇ, ਤੁਸੀਂ ਆਵਾਜ਼ ਚੁੱਕਦੇ ਰਹੇ। ਹੁਣ ਤੁਸੀਂ ਉਸ ਮੁਹਿੰਮ ਦੇ ਖਿਲਾਫ ਵੀ ਗੱਲ ਕਰਦੇ ਹੋ। ਉਹਦੇ ਕਈ ਰੀਜ਼ਨ ਨੇ ਜਿਹਦੇ ਬਾਰੇ ਅਸੀਂ ਅੱਗੇ ਚੱਲ ਕੇ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਜਸਪਾਲ ਅਟਵਾਲ ਕੌਣ ਹੈ, ਇਹਦੇ ਬਾਰੇ ਸਮਝਣਾ ਜ਼ਰੂਰੀ ਹੈ। ਜਸਪਾਲ ਅਟਵਾਲ ਦਾ ਜਨਮ ਕਿੱਥੇ ਹੋਇਆ? ਜਸਪਾਲ ਅਟਵਾਲ ਦੀ ਪੜ੍ਹਾਈ ਕਿੱਥੋਂ ਹੋਈ? ਜਸਪਾਲ ਅਟਵਾਲ ਪੰਜਾਬ ਦੇ ਕਿਹੜੀ ਥਾਂ ਤੋਂ ਤਾਲੁਕ ਰੱਖਦੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਮੇਰਾ ਜਨਮ ਹੋਇਆ ਪਿੰਡ ਫਰਾਲਾ, ਸ਼ਹੀਦ ਭਗਤ ਸਿੰਘ ਨਗਰ, ਜਿਹੜਾ ਪਹਿਲਾਂ ਨਵਾਂ ਸ਼ਹਿਰ ਸੀ, ਹੁਣ ਸ਼ਹੀਦ ਭਗਤ ਸਿੰਘ ਨਗਰ ਦਾ ਨਾਂ ਆ। ਉੱਥੇ ਮੈਂ ਪਿੰਡ ਆਪਣੇ ਫਰਾਲੇ ਤੀਜੀ ਜਮਾਤ 'ਤੇ ਪੜ੍ਹਿਆ। ਉਸ ਤੋਂ ਬਾਅਦ ਮੱਧ ਪ੍ਰਦੇਸ਼ ਦੇ ਵਿੱਚ ਆਪਣੇ ਛੱਤੀਸਗੜ੍ਹ ਦਾ ਇਲਾਕਾ, ਉਦੋਂ MP ਦਾ ਸੀਗਾ, ਅਤੇ ਕਰਗੀ ਰੋਡ ਕੋਟਾ, ਡਿਸਟ੍ਰਿਕਟ ਬਿਲਾਸਪੁਰ, ਅਤੇ ਉੱਥੇ ਮੈਂ 10ਵੀਂ ਦਾ ਇਮਤਿਹਾਨ ਦਿੱਤਾ ਅਤੇ ਮੈਂ ਉਸ ਤੋਂ ਬਾਅਦ ਕੈਨੇਡਾ ਪਹੁੰਚਿਆ। ਅੱਛਾ, ਪੰਜਾਬ ਤੋਂ ਜਿਹੜਾ ਛੱਤੀਸਗੜ੍ਹ ਦਾ ਸਫ਼ਰ, ਉਹ ਕੀ ਕਾਰਨ ਬਣਿਆ ਉਹਦਾ? ਕੀ ਪਰਿਵਾਰ ਉੱਥੇ ਮੂਵ ਹੋ ਗਿਆ ਜਾਂ ਤੁਸੀਂ ਮੂਵ ਹੋਏ? ਕੀ ਕਹਾਣੀ ਸੀ ਉਹ ਇੱਦਾਂ ਸੀ ਕਿ ਸਾਡੇ ਫਾਦਰ ਸਾਹਿਬ ਦਾ ਟਰੱਕਾਂ ਦਾ ਕੰਮ ਸੀ ਅਤੇ ਉੱਥੇ ਰਹਿੰਦੇ ਸੀ ਫਾਦਰ ਸਾਹਿਬ, ਅਤੇ ਫਿਰ ਮੈਂ, ਮੇਰਾ ਬ੍ਰਦਰ ਅਤੇ ਮੇਰੀ ਮਦਰ, ਅਸੀਂ ਉੱਥੇ ਹੋ ਗਏ ਰਹਿਣ ਲੱਗ ਪਏ। ਉੱਥੇ ਫਿਰ ਪੜ੍ਹਾਈ ਉੱਥੇ ਹੋਈ ਅਤੇ ਫਿਰ ਕਿਸੇ ਕਾਰਨ ਕਰਕੇ ਜਦੋਂ ਮੈਂ 10ਵੀਂ ਦਾ ਇਮਤਿਹਾਨ ਦਿੱਤਾ ਅਤੇ ਮੈਨੂੰ ਛੱਤੀਸਗੜ੍ਹ ਛੱਡ ਕੇ ਆਪਣੇ ਨਾਨਕੀ ਪਿੰਡ ਆਉਣਾ ਪਿਆ, ਦਸਾਂਝ ਕਲਾਂ, ਜਿੱਥੇ ਮੇਰਾ ਜਨਮ ਜਿਹੜਾ ਦਸਾਂਝ ਕਲਾਂ ਦਾ ਨਾਨਕਿਆ ਪਿੰਡ। ਫਿਰ ਉੱਥੋਂ ਮੈਂ ਜਦੋਂ ਛੱਤੀਸਗੜ੍ਹ ਛੱਡਿਆ ਅਤੇ ਪੰਜਾਬ 'ਚ ਆ ਕੇ ਨਾਨਕੀ ਆਪਣਾ ਪਾਸਪੋਰਟ ਬਣਾਇਆ ਅਤੇ ਕੈਨੇਡਾ ਪਹੁੰਚ ਗਿਆ। ਕਿੰਨੀ ਉਮਰ ਸੀ ਉਸ ਵੇਲੇ ਤੁਹਾਡੀ? ਉਸ ਤੋਂ ਮੇਰੀ 16 ਸਾਲ ਦੀ ਸੀ। ਅਤੇ ਕੈਨੇਡਾ ਆਉਣ ਦਾ ਕਾਰਨ ਕੀ ਸੀ? ਕੋਈ, ਜਿਵੇਂ ਕਈ ਪੜ੍ਹਾਈ ਵਾਸਤੇ ਆਉਂਦੇ ਹੈ, ਕਈ ਰਿਸ਼ਤੇਦਾਰਾਂ ਦੇ ਨਾਲ ਆਉਂਦੇ, ਕਈ ਵਿਆਹ ਕਰਾ ਕੇ ਆਉਂਦੇ, ਤੁਹਾਡਾ ਕੀ ਕਾਰਨ ਸੀ? ਸਾਡਾ ਇੱਦਾਂ ਕਿ ਸਾਡੇ, ਮੇਰੀ ਮਦਰ ਦੇ ਜਿਹੜੇ ਤਾਇਆ ਜੀ ਸੀ, ਉਹ 1905 ਦੇ ਕੈਨੇਡਾ ਆਏ ਹੋਏ ਸੀ, ਅਤੇ ਮੇਰੇ ਮਾਮੇ ਦੋ ਸੀ, ਉਹ ਵੀ ਇੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਸੀ। ਸੋ ਉਹਨਾਂ ਦੇ ਕਰਕੇ ਸਾਡੀ ਫੈਮਿਲੀ ਸਾਰੀ ਇੱਥੇ ਸੀ। ਸੋ ਇਸ ਕਰਕੇ ਉਸ ਵੇਲੇ ਇੱਕ ਇਹ ਵੀ ਹੁੰਦਾ ਸੀ ਕਿ ਬਹੁਤ ਸਾਰੇ ਲੋਕ ਵਲਾਇਤ ਜਾਣਾ ਚਾਹੁੰਦੇ ਸੀ। ਇੰਗਲੈਂਡ ਵੀ ਬਹੁਤ ਸਾਰੇ ਲੋਕ ਗਏ, ਮੇਰੇ ਖਿਆਲ ਨਾਲ ਕੈਨੇਡਾ ਦੀ ਵੀ ਉਸੇ ਵੇਲੇ ਕਾਫੀ ਸ਼ੁਰੂਆਤ ਜਿਹੜੀ ਹੋ ਰਹੀ। ਅੱਛਾ, ਇੱਥੇ ਆ ਕੇ ਜਦੋਂ ਤੁਸੀਂ ਇੱਥੇ ਆਏ 16 ਸਾਲ ਦੇ, ਤੁਹਾਡੇ ਨਾਲ ਕੋਈ ਹੋਰ ਵੀ ਫੈਮਿਲੀ ਮੈਂਬਰ ਆਏ ਤੁਹਾਡੇ? ਨਹੀਂ ਜੀ, ਤੁਸੀਂ ਇਕੱਲੇ? ਮੈਂ ਇਕੱਲਾ ਹੀ ਸੀ। ਕੀ ਕੁਛ ਕੀਤਾ ਇੱਥੇ ਆ ਕੇ? ਇੱਥੇ ਆ ਕੇ
ਸਭ ਤੋਂ ਪਹਿਲਾਂ ਆ ਕੇ ਨਾਈਟ ਕਲਾਸਾਂ ਵੀ ਲਈਆਂ ਨਿਊ ਵੈਸਟਮਿੰਸਟਰ ਸੈਕੰਡਰੀ ਸਕੂਲ 'ਚ। ਫਿਰ ਜਿੱਦਾਂ ਦੇ ਛੋਟੇ ਮੋਟੇ ਕੰਮ ਮਿਲੇ ਉਹ ਕੀਤੇ। ਫਿਰ 73 ਦੇ ਵਿੱਚ ਮੈਂ ਪੋਰਟ ਸਿੰਜੇ ਆਪਣੇ ਪ੍ਰਿੰਸਜੋ ਤੋਂ 100 ਕਿਲੋਮੀਟਰ ਗਾਹਾਂ ਆ, ਬੈਂਡ ਰੂਫ ਤੋਂ 40 ਕਿਲੋਮੀਟਰ, ਉੱਥੇ ਮਿਲ ਦੇ ਵਿੱਚ ਕੰਮ ਮਿਲ ਗਿਆ ਅਤੇ ਉੱਥੇ ਕੰਮ ਕੀਤਾ। ਉੱਥੇ ਮੈਂ 75 ਤੱਕ ਕੰਮ ਕੀਤਾ ਅਤੇ 75 ਤੋਂ ਬਾਅਦ ਫਿਰ ਮੈਂ ਵੈਨਕੂਵਰ ਆ ਗਿਆ ਅਤੇ ਆ ਕੇ ਇੱਥੇ ਰੇਨੀ ਫਾਸਟ ਪ੍ਰੋਡਕਟ ਸੀਗੀ ਹੈਦਰ ਤੇ ਮਰੀਨ ਦੇ, ਅਤੇ ਉੱਥੇ ਕੰਮ ਮਿਲ 'ਚ ਕੀਤਾ। ਕੈਸਾ ਉਸ ਵੇਲੇ ਮਾਹੌਲ ਸੀ, ਕਿਹੋ ਜਿਹਾ ਵਾਤਾਵਰਨ ਸੀ ਜਦੋਂ ਤੁਸੀਂ ਇਹ ਕੰਮ ਕਰ ਰਹੇ ਸੀ? ਉੱਥੇ ਡੈਫੀਨੇਟਲੀ ਤੁਹਾਡੇ ਨਾਲ ਹੋਰ ਵੀ ਕੁਲੀਗ ਹੋਣੇ ਆ, ਕੈਨੇਡੀਅਨ ਕਲਚਰ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀ? ਬਿਲਕੁਲ ਜੀ। ਉਸ ਟਾਈਮ ਸਾਡੇ ਇੱਥੇ ਇੱਕ ਤਾਂ ਸਮਾਲ ਕਮਿਊਨਿਟੀ ਸੀ, ਇੱਕ ਦੂਜੇ ਨੂੰ ਸਾਰੇ ਜਾਣਦੇ ਸੀ, ਅਤੇ ਬਾਕੀ ਸੀਗਾ ਕਿ ਗੋਰਿਆਂ ਦਾ ਜ਼ਿਆਦਾ ਸੀਗਾ ਉਸ ਟਾਈਮ ਰੇਸਿਜ਼ਮ, ਅਤੇ ਕੋਈ ਪਾਕੀ ਸਾਦਾ ਸੀ, ਕੋਈ ਗਾਲ ਕੱਢ ਕੇ ਮਤਲਬ ਜਿਹੜੇ ਆਪ ਸੀਗੇ ਇੰਡੀਅਨ ਫਲਾਨਾ, ਅਤੇ ਹਿੰਦੂਸ ਵਗੈਰਾ ਦੇ ਨਾਲ ਬੈਡ ਕਾਲ ਕਰਦੇ ਸੀ। ਸੋ ਇੱਦਾਂ ਦੇ ਕੰਮ ਤਾਂ ਹੁੰਦੇ ਰਹੇ ਆ ਇੱਥੇ, ਪਰ ਹੁਣ ਵਾਲੀ ਗੱਲ ਨਹੀਂ। ਹੁਣ ਤਾਂ ਮਤਲਬ ਸਭ ਕੁਛ ਹੁੰਦਾ, ਪਾਪੂਲੇਸ਼ਨ ਵੀ ਬਹੁਤ ਹੈ ਆਪਣੀ, ਉਸ ਟਾਈਮ ਪਾਪੂਲੇਸ਼ਨ ਵੀ ਘੱਟ ਸੀ। ਰਹਿੰਦੇ ਵੈਨਕੂਵਰ ਹੀ ਸੀ ਜਾਂ ਉਸ ਵੇਲੇ ਸਰੀ ਰਹਿੰਦੇ ਸੀ? ਮੈਂ ਉਸ ਟਾਈਮ ਪਹਿਲਾਂ ਮੈਂ ਨਿਊ ਵੈਸਟਮਿੰਸਟਰ ਰਿਹਾ, ਉਸ ਤੋਂ ਬਾਅਦ ਮੈਂ ਪੋਰਟ ਸਿੰਜੇਮ ਤੋਂ ਬਾਅਦ ਵੈਨਕੂਵਰ, ਫਿਰ ਨਿਊ ਵੈਸਟਮਿੰਸਟਰ, ਫਿਰ ਰਹਿੰਦੇ ਸਰੀ। ਖਾਲਿਸਤਾਨ ਦੀ ਲਹਿਰ ਨਾਲ ਕਿਹੜੀ ਉਮਰ ਦੇ ਵਿੱਚ ਤੁਸੀਂ ਜੁੜਨਾ ਸ਼ੁਰੂ ਹੋਏ? ਉਹਦੇ ਕਾਰਨ ਕੀ ਸੀ ਔਰ ਕੌਣ ਸੀ ਜਿਹਨੇ ਜੋੜਿਆ? ਕਿ ਆਪਣੇ ਮਾਈਂਡ 'ਚ ਹੀ ਕੋਈ ਐਸੇ ਖਿਆਲ ਆਏ ਜਾਂ ਕੋਈ ਕਿਸੇ ਨਾਲ ਕੋਈ ਮੀਟਿੰਗ ਵਗੈਰਾ ਹੋਈ, ਉਸ ਤੋਂ ਬਾਅਦ ਤੁਹਾਨੂੰ ਇਹ ਲੱਗਾ ਕਿ ਜੁੜਨਾ ਚਾਹੀਦਾ? ਗੱਲ ਇੱਦਾਂ ਹੋਈ ਹੈ ਕਿ ਜਦੋਂ 1984 ਦਾ ਜੋ ਕੁਛ ਹੋਇਆ, ਉਸ ਟਾਈਮ ਸਾਰੇ ਸਿੱਖ ਦੁਨੀਆ ਭਰ 'ਚ ਜਿੱਥੇ ਵੀ ਰਹਿੰਦੇ ਸੀ, ਹਰੇਕ ਨੂੰ ਦੁੱਖ ਸੀ ਕਿ ਜੋ ਹਰਿਮੰਦਰ ਸਾਹਿਬ 'ਤੇ ਅਟੈਕ ਹੈ, ਉਹਦੇ ਕਰਕੇ ਇਹ ਲੱਗੇ। ਪਰ ਉਹ 'ਚ ਸਾਨੂੰ ਸਬਕ ਬਹੁਤ ਬੜਾ ਮਿਲਿਆ। ਜਿਨ੍ਹਾਂ ਬੰਦਿਆਂ ਨੇ ਸਾਨੂੰ ਜੋੜਿਆ, ਜਿਨ੍ਹਾਂ ਨੇ ਸਾਨੂੰ ਵਿੱਚ ਲਿਆਂਦਾ, ਉਹ ਬੰਦੇ, ਇਹਨਾਂ ਦੇ ਕਨੈਕਸ਼ਨ ਕਿਤੇ ਹੋਰ ਸੀ, ਇਹਨਾਂ ਸਭ ਨੂੰ ਮਤਲਬ ਯੂਜ਼ ਕਰਦੇ ਆ। ਅੱਜ ਕੱਲ੍ਹ ਹਜੇ ਵੀ ਜਿਹੜਾ ਰੌਲਾ ਪੈ ਰਿਹਾ ਨਾ, ਜੋ ਅਸੀਂ ਗਲਤੀ ਕੀਤੀ ਆ ਉਹ ਹੋਰ ਨਾ ਕਰੇ। ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਵਿੱਚ ਕਿੱਦਾਂ ਦੇ ਬੰਦੇ ਆ, ਜਿਹੜੇ ਬੰਦਿਆਂ ਦੇ ਲਿੰਕ ਡਾਇਰੈਕਟਲੀ ਪਾਕਿਸਤਾਨ ਏਜੰਸੀਆਂ ਦੇ ਨਾਲ ਆ, ISI ਨਾਲ, ਔਰ ਉਹਨਾਂ ਨੂੰ ਪੈਸੇ ਮਿਲਦੇ ਆ, ਪਰ ਸਿੱਖੀ ਦੇ ਨਾਂ 'ਤੇ ਉਹ ਬੰਦੇ ਆਮ ਬੰਦਿਆਂ ਨੂੰ ਯੂਜ਼ ਕਰਦੇ ਆ। ਜਦੋਂ ਮੈਂ ਸ਼ੁਰੂਆਤ 'ਤੇ ਇੱਕ ਵਾਰੀ ਫਿਰ ਜਾਣਾ ਚਾਹੁੰਦਾ ਅਟਵਾਲ ਸਾਹਿਬ, ਤੁਹਾਡੀ ਕਿੰਨੀ ਕੁ ਉਮਰ ਸੀ ਉਸ ਵੇਲੇ ਜਦੋਂ ਪਹਿਲੀ ਵਾਰ ਤੁਹਾਨੂੰ 84 ਦੇ ਦੌਰਾਨ? ਕਿਉਂਕਿ ਰੋਸ ਸਾਰਿਆਂ ਦੇ ਵਿੱਚ ਸੀ ਡੈਫੀਨੇਟਲੀ, ਇਹ ਤਾਂ ਬਿਲਕੁਲ ਸੱਚਾਈ ਹੈ ਕਿ ਇੱਕ ਐਸਾ ਜਿਹੜਾ ਉੱਥੇ ਵਾਕਿਆ ਹੋਇਆ ਕਿ ਦਰਬਾਰ ਸਾਹਿਬ ਦੇ ਉੱਤੇ ਟੈਂਕ ਚਾੜੇ ਗਏ ਔਰ ਉਸ ਬਿਲਡਿੰਗ ਨੂੰ ਸ਼ਹੀਦ ਕੀਤਾ ਗਿਆ, ਕੋਸ਼ਿਸ਼ ਕੀਤੀ ਗਈ, ਔਰ ਉੱਥੇ ਜੋ ਕੁਛ ਹੋਇਆ, ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਉਸ ਵੇਲੇ ਦਰਦਨਾਕ ਸੀ। ਇੱਥੇ ਉਸ ਵੇਲੇ ਡੈਫੀਨੇਟਲੀ ਲੋਕਾਂ ਦੇ ਵਿੱਚ ਰੋਸ ਤਾਂ ਸੀ, ਤੁਸੀਂ ਵੀ ਯੰਗ ਹੋਵੋਗੇ, ਉਸ ਵੇਲੇ ਰੋਸ ਸੀ, ਲੇਕਿਨ ਜਿਹੜਾ ਇਸ ਸੰਪਰਕ ਬਣਾਉਣ ਦੀ ਕੋਸ਼ਿਸ਼ ਜਾਂ ਉਸ ਵੇਲੇ ਤੁਸੀਂ ਇਸ ਲਹਿਰ ਨਾਲ ਜੁੜੇ, ਉਹਦੇ 'ਚ ਕਿਸ ਤਰੀਕੇ ਨਾਲ ਇਹ ਜਿਹੜਾ ਸਾਰਾ ਤਾਣਾ ਬਾਣਾ ਜਿਹੜਾ ਉਹਨੂੰ ਜੇ ਪਰੋਣਾ ਹੋਵੇ ਤਾਂ ਕਿਵੇਂ ਪਰੋਵਾਂਗੇ? ਦੇਖੋ ਜੀ, ਉਸ ਟਾਈਮ ਮੇਰੀ ਉਮਰ ਸੀ 28 ਸਾਲ ਦੀ, 28-29 ਸਾਲ ਦੀ, ਅਤੇ ਵੈਨਕੂਵਰ 'ਚ ਮੈਂ ਰਹਿੰਦਾ ਸੀ ਉਸ ਟਾਈਮ। ਤੁਸੀਂ ਜੌਬ ਕਰਦੇ ਸੀ? ਸੈਲਬਰਟ 'ਤੇ। ਹਾਂ, ਮੈਂ ਜੌਬ ਕਰਦਾ। ਮੇਰਾ ਕੋਈ ਮਿਲ ਦੇ ਵਿੱਚ ਲੰਬਰ ਗ੍ਰੇਡ ਦੀ ਜੌਬ ਸੀ, ਰੀਨਿਊ ਫੋਰੈਸਟ ਪ੍ਰੋਡਕਟ ਦੇ ਵਿੱਚ। ਚੰਗਾ ਕਮਾਉਂਦੇ ਸੀ? ਚੰਗਾ ਕਮਾਉਂਦੇ ਸੀ, ਪਰ ਜਿਹੜੇ ਸਾਡੇ ਬੰਦੇ ਸੀ, ਇਹਨਾਂ ਨੇ ਉੱਥੇ ਜਦੋਂ 84  'ਚ ਸਭ ਕੁਛ ਹੋਇਆ, ਗੁਰੂ ਆਪਣੇ ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰੇ ਦੇ ਵਿੱਚ ਇੱਕ ਡੱਬਾ ਰੱਖਿਆ ਗਿਆ। ਉਹਦੇ ਵਿੱਚ ਗਿਆ ਜੀ, ਜਿਹੜੇ ਬੰਦੇ ਕੌਮ ਲਈ ਖੜਨਾ ਚਾਹੁੰਦੇ ਜਾਂ ਕੁਛ ਕਰਨਾ ਚਾਹੁੰਦੇ, ਉਹ ਆਪਣੇ ਨਾਂ ਪਾਓ। ਇਹ ਕਿਹਨਾਂ ਨੇ ਰੱਖਿਆ ਸੀ? ਉਸ ਟਾਈਮ 'ਤੇ ਆਪਣੇ IOS-22 ਦੇ ਮੈਂਬਰ ਸੀ, ਔਰ ਵਿੱਚ WSO ਵਿੱਚ ਹੀ ਸੀ ਨਾਲ, ਬੱਬਰ ਖਾਲਸਾ ਵੀ ਸੀ। ਸੋ ਬੱਬਰ ਖਾਲਸਾ ਐਕਟਿਵ ਸੀ ਇੱਥੇ? ਹਾਂ, ਜਾਂ ਚੁੱਪ-ਚਪੀਤੇ ਉਹ ਮਤਲਬ ਉਹ ਵੀ ਸੀਗੇ ਵਿੱਚ ਹੀ। ਸੋ ਇਹਨਾਂ ਨੇ ਉਹ ਜਿਹੜਾ ਡੱਬਾ ਰੱਖਿਆ ਸੀ, ਤੇ ਉੱਤੇ ਇੱਕ ਸਲਿੱਪਾਂ ਰੱਖੀਆਂ ਸੀਗੀਆਂ ਕਿ ਜਿਹੜਾ ਵੀ ਬੰਦਾ ਚਾਹੁੰਦਾ ਉਹ ਆਪਣਾ ਨਾਂ ਪਾਵੇ।
ਤੇ ਉਹਦੇ ਵਿੱਚ ਅਸੀਂ ਦੇਖਦੇ ਰਹੇ 2-3 ਘੰਟੇ ਕਿ ਕਿਸੇ ਨੇ ਕੋਈ ਨਾਂ ਨਹੀਂ ਪਾਇਆ। ਤੁਸੀਂ ਤੁਹਾਡੇ ਨਾਲ ਕੋਈ ਹੋਰ ਵੀ ਸੀ ਉਸ ਵੇਲੇ? ਹਾਂ, ਅਸੀਂ 3-4 ਮੁੰਡੇ ਸੀ। ਯੰਗ ਤੁਹਾਡੀ ਉਮਰ ਦੇ? ਯੰਗ ਮੇਰੀ ਉਮਰ ਦੇ। ਤੁਹਾਡਾ ਵਿਆਹ ਹੋ ਚੁੱਕਾ ਸੀ? ਵਿਆਹ ਹੋ ਚੁੱਕਾ ਸੀ। ਮੇਰੇ 2 ਬੇਟੇ ਸੀ। ਉਸ ਵੇਲੇ ਬੇਟੇ ਸੀ ਤੁਹਾਡੇ? ਹਾਂਜੀ ਹਾਂਜੀ। ਅੱਛਾ, ਉਸ ਵੇਲੇ ਤੁਸੀਂ ਦੱਸ ਰਹੇ ਹੋ ਕਿ ਕੋਈ ਉੱਠ ਕੇ ਨਹੀਂ ਸੀ ਪਾ ਰਿਹਾ ਆਪਣਾ ਨਾਂ? ਨਹੀਂ। ਔਰ ਅਸੀਂ ਫਿਰ ਕਿਹਾ ਕਿ ਚਲੋ ਅਸੀਂ ਪਾਉਂਦੇ ਹਾਂ। ਇਹ ਕਿਹੜੀ ਜਗ੍ਹਾ ਤੇ ਸੀ? ਆ ਸਕੀ ਆਪਣਾ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਗੁਰਦੁਆਰੇ 'ਚ। ਅੱਛਾ ਜੀ। ਹਾਂਜੀ। ਔਰ ਉਸ ਤੋਂ ਬਾਅਦ ਇੱਦਾਂ ਦੇ ਮਤਲਬ ਲਿੰਕ ਜੁੜਦੇ ਗਏ। ਨਹੀਂ, ਜਦੋਂ ਤੁਸੀਂ ਉਹ ਨਾਮ ਵਿੱਚ ਪਾਤੇ ਤੇ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਫੋਨ ਕਾਲ ਆਈ ਤੁਹਾਨੂੰ? ਹਾਂਜੀ। ਉਹ ਕਿਹਨਾਂ ਦੀ ਸੀ? ਹਾਂਜੀ, ਉਹ ਕਿਹਨਾਂ ਦੀ ਫੋਨ ਕਾਲ ਸੀ ਜਿਹੜੇ? ਉਹ ਭਾਈ ਸਾਹਿਬ ਇੱਥੇ ਸਰੀ 'ਚ ਰਹਿੰਦੇ ਆ। ਹਜੇ ਵੀ ਹੈ? ਹਜੇ ਵੀ ਇੱਥੇ ਰਹਿੰਦੇ ਆ। ਪਰ ਮੈਂ ਦਾ ਨਾਂ ਤਾਂ ਹਜੇ ਲੈਣਾ ਕਿ ਜ਼ਰੂਰਤ ਪਈ ਤਾਂ ਕਦੇ ਲੈ ਦੇਵਾਂਗੇ। ਅੱਛਾ, ਕੀ ਗੱਲਬਾਤ ਕੀਤੀ ਉਹਨਾਂ ਨੇ ਤੁਹਾਡੇ ਨਾਲ? ਉਸ ਟਾਈਮ ਆ ਹੋਇਆ ਸੀ ਕਿ ਜਿਹੜਾ ਸਾਨੂੰ ਦੱਸਿਆ ਗਿਆ ਕਿ ਆ ਜਿਹੜਾ ਮਿਨਿਸਟਰ ਆਇਆ ਸੀ ਇੰਡੀਆ ਤੋਂ, ਪੰਜਾਬ ਤੋਂ ਕਿ ਆਹ ਬੰਦਾ ਠੀਕ ਨਹੀਂ। ਅਤੇ ਇਹਨਾਂ ਨੇ ਕਾਫੀ ਉੱਥੇ ਹਰਿਮੰਦਰ ਸਾਹਿਬ 'ਚ ਜਦੋਂ ਸਰਜੀਤ ਸਿੰਘ ਬਰਾੜਾ ਦੀ ਗਵਰਨਮੈਂਟ ਸੀ ਇਹਨਾਂ ਨੇ ਕਾਫੀ ਕੁਛ ਕੀਤਾ। ਅਤੇ ਉਹਨੂੰ ਮਤਲਬ ਤੁਸੀਂ ਕੰਮ ਕਰਨਾ ਪਹਿਲਾਂ ਤਾਂ ਇੱਥੇ ਆਪਣੇ ਗਲੋਬਲ ਦੇ ਵਿੱਚ ਟਰਾਈ ਕਰ ਕੀਤੀ। ਫਿਰ ਉਸ ਤੋਂ ਬਾਅਦ ਸਾਨੂੰ ਕਿਹਾ ਗਿਆ ਕਿ ਤੁਸੀਂ ਜਾਓ ਗੋਲਡ ਰਿਵਰ ਟੈਰਸ ਸੀ ਉਹ ਆਇਓ। ਸੋ ਫਿਰ ਉਸ 'ਚ ਅਸੀਂ ਆਹ ਕੰਮ ਕੀਤਾ। ਤੁਹਾਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਉਸ ਤੋਂ ਪਹਿਲਾਂ? ਨਹੀਂ, ਟ੍ਰੇਨਿੰਗ ਤਾਂ ਕੋਈ ਨਹੀਂ ਸੀ। ਤੁਹਾਨੂੰ ਕਿੱਥੋਂ ਸਾਰਾ ਸਮਾਨ ਜਿਹੜਾ ਸਪਲਾਈ ਕੀਤਾ? ਉਹ ਵੀ ਇੱਥੇ ਜਿਹੜੇ ਸਿੰਘ ਸਾਹਿਬ ਸੀਗੇ ਉਹਨਾਂ ਨੇ ਦਿੱਤਾ, ਜਿਨ੍ਹਾਂ ਨੇ ਫੋਨ ਤੇ ਗੱਲ ਕੀਤੀ। ਹਾਂਜੀ, ਉਹਨਾਂ ਨੇ ਸਮਾਨ ਦਿੱਤਾ, ਵੈਪਨ ਸਪਲਾਈ ਕੀਤੀ। ਹਾਂਜੀ। ਤੇ ਉਹਨਾਂ ਦਾ ਇਹ ਉਸ ਵੇਲੇ ਇੱਕ ਕਿਸਮ ਦਾ ਆਰਡਰ ਸੀ ਕਿ ਇਹਨੂੰ ਮਾਰ ਦਿਓ, ਇੱਦਾਂ ਦਾ ਸੀ? ਹਾਂ ਜੀ, ਕਿ ਉਹਨੂੰ ਮਤਲਬ ਉਹ ਤੁਸੀਂ ਉਹਨੂੰ ਨਿਸ਼ਾਨੀ ਦੇਣੀ ਹੈ ਜੋ ਵਾਪਸ ਜਾਊਗਾ ਤਾਂ ਨਿਸ਼ਾਨੀ ਦੇਣੀ ਹੈ। ਤੁਸੀਂ ਉਸ ਵੇਲੇ ਉਹਨਾਂ ਦੇ ਕਹਿਣੇ 'ਚ ਆ ਗਏ ਪੂਰੀ ਤਰੀਕੇ ਨਾਲ? ਅਸੀਂ ਤਾਂ ਆਪਣੇ ਕੌਮ ਦੇ ਕਰਕੇ ਆਏ ਸੀ ਕਿ ਜੋ ਕੀਤਾ, ਪਰ ਸਾਨੂੰ ਆਹ ਥੋੜ੍ਹੀ ਪਤਾ ਸੀ ਕਿ ਆਹ ਬੰਦੇ ਆਪ ਰਲੇ ਹੋ। ਅੱਛਾ, ਉਸ ਤੋਂ ਬਾਅਦ ਕੀ ਹਾਲਾਤ ਬਣੇ ਜਦੋਂ ਤੁਸੀਂ ਇਸ ਐਕਟ ਨੂੰ ਅੰਜਾਮ ਦੇ ਦਿੱਤਾ? ਉਸ ਤੋਂ ਬਾਅਦ ਹਾਲਾਤ ਕੀ ਬਣੇ? ਦੇਖੋ ਜੀ, ਉਸ ਤੋਂ ਬਾਅਦ ਆ ਗੱਲ ਆ ਹੋਈ ਹੈ ਕਿ ਜਿਹੜੇ ਬੰਦੇ ਇੱਥੇ ਸੀਗੇ ਹਰੇਕ ਗੁਰੂ ਘਰ ਦੇ ਵਿੱਚੋਂ, ਕਿਉਂਕਿ ਉਹ ਗੁਰੂਆਂ ਘਰਾਂ ਦੇ ਵੀ ਕਬਜ਼ੇ ਹੋ ਗਏ। ਸਰੀ ਗੁਰਦੁਆਰੇ 'ਚ ਵੀ ਕਾਫੀ ਲੜਾਈਆਂ ਹੋਈਆਂ, ਉਹ ਵੀ ਟੇਕ ਓਵਰ ਕੀਤਾ। ਨਿਊ ਵੈਸਟਮਿਨਿਸਟਰ ਗੁਰਦੁਆਰੇ ਵੀ ਕਮੇਟੀ ਚੇਂਜ ਹੋਈ ਜਿਹਦੇ ਵਿੱਚ ਮੈਂ ਵਾਈਸ ਪ੍ਰਧਾਨ ਸੀ। ਅਤੇ ਸਾਡੇ ਉਸ ਟਾਈਮ ਨਾਲ ਸੀਗੇ ਪ੍ਰਧਾਨ ਸਾਹਿਬ ਸੀਗੇ ਗੁਰਨਾਮ ਸਿੰਘ ਗਿੱਲ। ਅਤੇ ਇੱਦਾਂ ਹੀ ਰੋਸ ਗੁਰੂ ਘਰ ਦੇ ਵਿੱਚ ਸੀ। ਅਤੇ ਜਿਹੜੀਆਂ ਤੁਸੀਂ ਕਹਿੰਦੇ ਹੋ ਕਮੇਟੀਆਂ ਚੇਂਜ ਹੋਈਆਂ, ਇਹ ਚੇਂਜ ਕਰਨ ਪਿੱਛੇ ਕੀ ਕਾਰਨ ਸੀ? ਜਿਹੜੀਆਂ ਪਹਿਲੀਆਂ ਕਮੇਟੀਆਂ ਸੀ ਉਹ ਕਿਵੇਂ ਵੱਖਰੀਆਂ ਸੀ? ਉਹਨਾਂ ਦੇ ਵਿੱਚੋਂ ਇੱਦਾਂ ਸੀ ਕਿ ਕਾਫੀ ਖਾਲਿਸਤਾਨੀ ਸਪੋਰਟਰ ਸੀਗੇ ਕਮੇਟੀਆਂ ਦੇ ਵਿੱਚ। ਤਾਂ ਫਿਰ ਇੱਥੇ ਇਹਨਾਂ ਨੇ ਸੋਚਿਆ ਕਿ ਇਹਨਾਂ ਨੂੰ ਪਤਾ ਸੀਗਾ ਕਿ ਹਾਂ ਕਿ ਪੈਸਾ ਕਿੱਥੋਂ ਆਉਣਾ, ਕਿਉਂਕਿ ਕੱਢਣਾ ਤਾਂ ਗੱਲ ਤਾਂ ਪੈਸੇ ਦੀ ਸੀ। ਅਤੇ ਉਹ ਸੀਗਾ ਕਿ ਹਾਂ ਜੀ ਉੱਥੇ ਸ਼ਹੀਦ ਹੋਏ ਬੰਦੇ ਅਤੇ ਉਹਨਾਂ ਦੀਆਂ ਫੈਮਲੀਆਂ ਨੂੰ ਦੇਣੇ ਆ। ਅਤੇ ਇੱਥੇ ਕਾਫੀ ਬੰਦਿਆਂ ਦੇ ਪਾਕਿਸਤਾਨ ਕਨੈਕਸ਼ਨ ਸੀ ਅਤੇ ਉਹ ਪਾਕਿਸਤਾਨ ਨੂੰ ਭੱਜ ਰਹੇ ਸੀ, ਉੱਥੇ ਪੈਸੇ ਘੱਲਣੇ ਆ। ਉਹ ਇੱਦਾਂ ਦੇ ਕਾਫੀ ਸੀਗੇ, ਕਈਆਂ ਦੇ ਆਪਣੀ ਪਰਸਨਲ ਵੀ ਸੀ ਕਿ ਜਿਹੜੇ ਬੰਦੇ ਦੇ ਕੋਲ ਕੁਛ ਵੀ ਨਹੀਂ ਸੀ। ਔਰ ਉਸ ਤੋਂ ਬਾਅਦ ਅਸੀਂ ਇਨਵੋਲਵ ਹੋਏ, ਸਾਨੂੰ ਸਜ਼ਾ ਹੋਈ। ਜਿਹੜੀ ਤੁਸੀਂ ਸਜ਼ਾ ਦੀ ਗੱਲ ਕਰਦੇ ਹੋ, ਤੁਹਾਨੂੰ ਸਜ਼ਾ ਹੋਈ, ਤੁਸੀਂ ਫੜੇ ਗਏ। ਹਾਂਜੀ। ਉਦੋਂ ਤੁਹਾਡੀ ਮਦਦ ਵਾਸਤੇ ਗਰੁੱਪ ਆਉਂਦੇ ਰਹੇ ਜਿਹੜੇ ਲੋਕਾਂ ਨੇ ਤੁਹਾਨੂੰ ਫੋਨ ਕਰਕੇ ਐਕਟ ਕਰਨ ਨੂੰ ਕਿਹਾ? ਹਾਂਜੀ, ਕਿਉਂਕਿ ਵਕੀਲ ਵਗੈਰਾ ਤਾਂ ਉਹਨਾਂ ਨੇ ਕੀਤੇ ਨਾ ਫਿਰ, ਤਾਂ ਉਹ ਤਾਂ ਕੀਤੀ ਉਹਨਾਂ ਨੇ। ਉਦੋਂ ਤੁਹਾਡੇ ਮਨ 'ਚ ਕੀ ਚੱਲ ਰਿਹਾ ਸੀ? ਜੋ ਤੁਸੀਂ ਅੰਦਰ ਸੀ, ਤੁਹਾਡੇ ਮਨ 'ਚ ਕੀ ਚੱਲ ਰਿਹਾ ਸੀ ਕਿ ਤੁਸੀਂ ਠੀਕ ਕੀਤਾ, ਤੁਸੀਂ ਗਲਤ ਕੀਤਾ? ਤੁਸੀਂ ਕਹਿ ਰਹੇ ਹੋ ਕਿ ਕੌਮ, ਦੇਖੋ ਜੀ, ਪਹਿਲਾਂ ਤਾਂ ਠੀਕ ਲੱਗਦਾ ਸੀ, ਪਰ ਜਦੋਂ ਫਿਰ ਅਸਲੀਅਤ ਆਈ ਸਾਹਮਣੇ ਕਿ ਸਾਨੂੰ ਯੂਜ਼ ਕੀਤਾ ਗਿਆ ਅਤੇ ਇਹਨਾਂ ਦਾ ਮਤਲਬ ਮਕਸਦ ਕੁਛ ਹੋ ਰਿਹਾ, ਇਹਨਾਂ ਦਾ ਕੋਈ ਖੜੇ ਖਾਲਿਸਤਾਨ ਸੀ, ਇਹਨਾਂ ਦਾ ਮਕਸਦ ਹੋਰ ਸੀ। ਉਹ ਮਕਸਦ 'ਤੇ ਆਪਾਂ ਡੈਫੀਨੇਟਲੀ ਅਗਲੇ ਪੋਰਸ਼ਨ ਦੇ ਵਿੱਚ ਜਾਵਾਂਗੇ। ਤੁਹਾਡੇ ਨਾਲ ਜਿਹੜੇ ਜਦੋਂ ਤੁਸੀਂ ਪਰਚੀ ਪਾਈ ਆਪਣੇ ਨਾਮ ਦੀ, ਤੁਹਾਡੇ ਨਾਲ 3-4 ਜਣੇ ਹੋਰ ਸੀ। ਕੀ ਜਦੋਂ ਤੁਸੀਂ ਇਹ ਗੋਲੀ ਮਾਰੀ ਉਦੋਂ ਤੁਹਾਡੇ ਨਾਲ ਬਾਕੀ ਬੰਦੇ ਵੀ ਨਾਲ ਸੀ ਤੁਹਾਡੇ, ਕਿ ਤੁਸੀਂ ਇਕੱਲੇ ਸੀ? ਨਹੀਂ, 4 ਜਣੇ ਸੀ। 4 ਜਣੇ ਸੀ, ਸਾਰੇ ਫੜੇ ਗਏ? ਹਾਂਜੀ। ਫੈਮਿਲੀ ਪਿੱਛੇ ਤੁਹਾਡੀ ਡਿਸਟਰਬ ਰਹੀ? ਬਿਲਕੁਲ ਜੀ, ਉਹ ਤਾਂ ਡਿਸਟਰਬ ਹੋਣੀ ਆ, ਪਰ ਜਿਹੜੇ ਉਹ ਮੇਰੇ ਨਾਲ ਹੋਰ 3 ਬੰਦੇ ਸੀ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਉਹ ਵੀ ਵਿਚਾਰੇ ਨਾਲ ਹੀ ਰਗੜੇ ਗਏ,
ਕੰਮ ਕਾਰ ਛੁੱਟ ਗਿਆ ਤੁਹਾਡਾ? ਸਭ ਕੁਛ। ਘਰ ਦਾ ਖਰਚਾ ਕਿੱਦਾਂ ਚੱਲਦਾ ਸੀ? ਉਹ ਵਾਈਫ ਕੰਮ ਕਰਦੀ ਸੀ। ਕਹਿਣ ਨੂੰ ਤਾਂ ਬਹੁਤ ਬੜਕਾ ਮਾਰਦੇ ਆ ਕਿ ਅਸੀਂ ਜੀ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਕੋਈ ਨਹੀਂ ਕਰਦਾ ਮੁੜ ਕੇ। ਜਦੋਂ ਫਸਦੇ ਆ ਫਿਰ ਕੋਈ ਨਹੀਂ ਖੜਦਾ। ਕਿੰਨੀ ਦੇਰ ਤੁਸੀਂ ਅੰਦਰ ਰਹੇ? ਅਸੀਂ 5.5 ਸਾਲ ਨੂੰ ਲੱਗੇ। 20 ਸਾਲ ਦੀ ਸਜ਼ਾ ਹੋਈ ਪਰ ਅਸੀਂ 5.5 ਸਾਲ 'ਚ ਆ ਗਏ ਸੀ ਬਾਹਰ। ਬਾਹਰ ਆ ਕੇ ਕੁਝ ਮਾਹੌਲ ਤੁਹਾਨੂੰ ਚੇਂਜ ਲੱਗਾ? ਜਿਹੜੀ ਤੁਸੀਂ ਗੱਲ ਕੀਤੀ ਕਿ ਕਈ ਚੀਜ਼ਾਂ ਪਤਾ ਲੱਗਣੀਆਂ ਸ਼ੁਰੂ ਹੋਈਆਂ, ਉਹ ਕਦੋਂ ਪਤਾ ਲੱਗਣੀਆਂ ਸ਼ੁਰੂ ਹੋਈਆਂ ਕਿ ਇਹ ਜਿਹੜੀ ਵਿਚਾਰਧਾਰਾ ਨਾਲ ਅਸੀਂ ਜੁੜੇ ਹਾਂ ਇਹ ਉਹ ਵਿਚਾਰਧਾਰਾ ਨਹੀਂ ਹੈ, ਇਹਦੇ ਪਿੱਛੇ ਕਾਰਨ ਕੋਈ? ਦੇਖੋ ਜੀ, ਜਿਹੜੇ ਬੰਦੇ ਨੂੰ ਮੈਨੂੰ ਲਿਆਂਦਾ, ਜਿਹੜੇ ਬੰਦੇ ਨੇ ਮਤਲਬ ਅਪਰੋਚ ਕੀਤੀ, ਜਿਹੜੇ ਬੰਦੇ ਨੇ ਹਥਿਆਰ ਦਿੱਤਾ, ਜਿਹੜੇ ਬੰਦੇ ਨੇ ਬਾਕੀ ਦਾ ਖਰਚਾ ਕਰਦਾ ਸੀ, ਉਹ ਬੰਦਾ ਜਦੋਂ ਮੈਂ ਪੈਰੋਲ 'ਤੇ ਆਇਆ ਬਾਹਰ ਤੇ 128 ਤੇ ਤਾਂ 76 ਤੇ ਰੋਡ ਬਣ ਰਹੀ ਸੀ ਔਰ ਉਹਦੇ ਕੋਲ ਡੰਪ ਟਰੱਕ ਸੀ। ਤੇ ਜਦੋਂ ਮੈਂ ਸਵੇਰ ਨੂੰ ਹਾਫਵੇ ਹਾਊਸ 'ਚੋਂ ਨਿਕਲ ਕੇ ਗੱਡੀ 'ਚ ਆ ਰਿਹਾ ਤੇ ਮੈਂ ਸੋਚਿਆ ਕਿ ਬੰਦੇ ਨੂੰ ਹਲੋ ਛਲੋ ਕਰ ਜਾਵਾਂ। ਤੇ ਜਦੋਂ ਮੈਂ ਉਹਦੇ ਕੋਲ ਜਾ ਕੇ ਸਤਿ ਸ੍ਰੀ ਅਕਾਲ ਬੁਲਾਈ, ਉਹ ਕਹਿੰਦਾ ਭਾਈ ਸਾਹਿਬ ਮੈਂ ਤੁਹਾਨੂੰ ਜਾਣਦਾ? ਮੈਂ ਤਾਂ ਤੁਹਾਨੂੰ ਜਾਣਦਾ ਹੀ ਨਹੀਂ। ਇਹਦੇ ਗਿਆ ਉਹਨੇ? ਬਿਲਕੁਲ ਜੀ। ਜਿਹਨੇ ਤੁਹਾਨੂੰ ਲੈ ਕੇ ਆਂਦਾ ਇਸ ਹਾਂਜੀ ਲਾਈਨ ਦੇ ਵਿੱਚ? ਬਿਲਕੁਲ। ਫਿਰ ਤੁਹਾਨੂੰ ਕੀ ਲੱਗਾ ਉੱਥੇ? ਫਿਰ ਪਤਾ ਉਹਨਾਂ ਦਾ, ਫਿਰ ਬਾਅਦ 'ਚ ਅਸਲੀਅਤ ਸਾਨੂੰ ਪਤਾ ਲੱਗ ਗਿਆ ਕਿ ਕਿੱਦਾਂ ਦੇ ਆ ਜਾਂ ਕੀ ਕਰਦੇ ਆ। ਇਹਨਾਂ ਕੋਈ ਖਾਲਿਸਤਾਨ ਦਾ ਮਕਸਦ ਨਹੀਂ, ਇਹਨਾਂ ਨੂੰ ਆਪਣੀ ਜੇਬ ਦਾ, ਆਪਣੇ ਪੈਸਿਆਂ ਦਾ। ਉਹ ਫਿਰ ਤੁਸੀਂ ਕੀ ਉਹ ਬੰਦਾ ਸਾਡੇ ਵਰਗਿਆਂ ਤੋਂ BJP ਬੰਦ ਕਰ ਦਿੱਤੇ, ਅਸੀਂ ਤਾਂ ਬਲੈਕ ਲਿਸਟ ਚਲੇ ਗਏ। ਠੀਕ ਹੈ, ਉਹ ਬੰਦੇ ਜਾ ਕੇ ਉੱਥੇ ਹਾਰਮੋਨੀਅਮ ਤਬਲੇ ਵਜਾਉਂਦੇ ਸੀ ਤੇ ਕੀਰਤਨ ਕਰਦੇ ਸੀ ਜਾ ਕੇ ਦਿੱਲੀ ਜਾ ਕੇ ਉਹ ਵੀਡੀਓ ਵੀ ਫੋਟੋਆਂ ਵੀ ਹੈਗੀਆਂ। ਅਡਵਾਨੀ ਦੇ ਜਾ ਕੇ ਉੱਥੇ ਕੀਰਤਨ ਕਰਨ ਲੱਗੇ, ਉੱਥੇ ਹਾਰਮੋਨੀਅਮ ਵਜਾ ਰਹੇ ਆ। ਜਿਹੜੇ ਬੰਦੇ ਤੁਹਾਨੂੰ ਇਸ ਲਾਈਨ 'ਚ ਲੈ ਕੇ ਆਏ, ਜਿਨ੍ਹਾਂ ਨੇ ਹਥਿਆਰ ਪ੍ਰੋਵਾਈਡ ਕੀਤੇ, ਹਾਂਜੀ, ਉਹ ਭਾਰਤ 'ਚ ਜਾ ਕੇ ਹਾਂਜੀ ਕੀਰਤਨ ਕਰਦੇ ਰਹੇ ਤੇ ਤੁਸੀਂ ਬਲੈਕ ਲਿਸਟ ਹੋ ਗਏ? ਅਸੀਂ ਬਲੈਕ ਲਿਸਟ ਆ। ਜਦੋਂ ਤੁਸੀਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ 128 ਤੇ 76 ਵਾਲੇ ਉਸ ਇਲਾਕੇ ਦੇ ਵਿੱਚ, ਜਦੋਂ ਉਹਨਾਂ ਨੇ ਨਹੀਂ ਪਛਾਣਿਆ ਤਾਂ ਤੁਸੀਂ ਕੀ ਕਿਹਾ ਉਹਨਾਂ ਨੂੰ? ਮੈਂ ਫਿਰ ਕੀ ਕਹਿਣਾ ਸੀ? ਮੈਂ ਫਿਰ ਉਹ ਕੁਛ ਕਹਿੰਦਾ ਤੇ ਕਿਉਂਕਿ ਮੈਂ ਪੈਰੋਲ 'ਤੇ ਸੀ, ਮੈਨੂੰ ਪਤਾ ਕਿ ਗੜਬੜ ਵੀ ਹੋ ਸਕਦੀ ਆ। ਪਰ ਫਿਰ ਉਹੀ ਫਿਰ ਪੰਜਾਬੀਆਂ ਨੂੰ ਕੀ ਹੁੰਦਾ, ਫਿਰ ਜਿਹੜੀ ਪੱਕੀ ਸਾਰੀ ਠੋਕ ਕੇ ਗਾਲ ਕੱਢੀ ਫਿਰ ਤੇ ਮੂੰਹ ਪਰਾਂ ਨੂੰ ਕਰਕੇ ਤੇ ਚਲਾ ਗਿਆ। ਨਹੀਂ, ਉੱਥੇ ਖੜਾ ਸੀ। ਮੈਂ ਛੱਡ ਕੇ ਫਿਰ ਆਪਣੀ ਕਾਰ 'ਚ ਆ ਗਿਆ ਤੇ ਤੁਰ ਪਿਆ। ਫਿਰ ਉਸ ਤੋਂ ਬਾਅਦ ਤੁਹਾਡਾ ਉਹਨਾਂ ਨਾਲ ਕਦੀ ਸੰਪਰਕ ਨਹੀਂ ਹੋਇਆ? ਹੁੰਦਾ, ਬਹੁਤ ਵਾਰ ਹੋਇਆ ਬਾਅਦ 'ਚ। ਅਜੇ ਵੀ ਹੁੰਦਾ? ਅਜੇ ਵੀ ਹੁੰਦਾ। ਅੱਛਾ, ਇਹ ਕਦੋਂ ਪਤਾ ਲੱਗਣਾ ਸ਼ੁਰੂ ਹੋਇਆ ਤੁਹਾਨੂੰ? ਇਹ ਤਾਂ ਇੱਕ ਵਾਕਿਆ ਇਹ ਹੋ ਗਿਆ ਕਿ ਉਹਨਾਂ ਨੇ ਪਛਾਣਨ ਤੋਂ ਇਨਕਾਰ ਕਰਤਾ। ਤੁਸੀਂ ਇਹ ਕਿਹਾ ਨਹੀਂ ਕਿ ਤੁਹਾਡੇ ਕਰਕੇ ਤਾਂ ਅਸੀਂ ਇਹ ਕੀਤਾ, ਤੁਹਾਡੇ ਕਹਿਣ ਦੇ ਕਰਕੇ ਤਾਂ ਅਸੀਂ ਇਹ ਗੋਲੀ ਚਲਾਈ, ਜਾਂ ਅਸੀਂ ਉਹ ਨਿਸ਼ਾਨਾ ਬਣਾਇਆ ਬੰਦਾ? ਸਮੀਰ ਸਾਹਿਬ, ਉਹ ਬੰਦਾ ਹਰੇਕ ਸਾਲ ਇੰਡੀਆ ਜਾ ਕੇ ਦਿੱਲੀ ਵੀ ਉੱਥੇ ਹਰੇਕ ਨੂੰ ਮਿਲਦਾ ਸੀ, ਉੱਥੇ ਹਰੇਕ ਦੇ ਨਾਲ ਉਹ ਆਪਣਾ ਸੀਗੇ, ਪਰ ਇੱਥੇ ਹਜੇ ਵੀ ਉਹ ਉਸੇ ਪਾਸੇ ਆ। ਅੱਛਾ, ਕਦੋਂ ਇਹ ਪਤਾ ਲੱਗਣਾ ਸ਼ੁਰੂ ਹੋਇਆ ਤੁਹਾਨੂੰ, ਜਿਹੜੀਆਂ ਅੰਦਰਲੀਆਂ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਕਿ ਇਹਦਾ ਮਕਸਦ ਜਿਹੜਾ ਉਹ ਖਾਲਿਸਤਾਨ ਦੀ ਬਜਾਏ ਕਿਤੇ ਹੋਰ ਜਾ ਰਿਹਾ? ਦੇਖੋ ਜੀ, ਅੰਦਰ ਹੀ ਸੀ, ਸਾਨੂੰ ਕਾਫੀ ਕੁਛ ਪਤਾ ਲੱਗ ਗਿਆ ਸੀਗਾ ਕਿ ਆਹ ਬੰਦਿਆਂ ਨੇ ਸਾਨੂੰ ਕਿੱਦਾਂ ਫਸਾਇਆ, ਇਹਨਾਂ ਦਾ ਕੀ ਮਕਸਦ ਸੀ। ਇਹਨਾਂ ਨੇ ਜੋ ਕੰਮ ਕਰਾਉਣੇ ਹੀ ਕਰਾ ਲਏ ਸੀ ਤੇ ਅਸੀਂ ਗਏ। ਉਹ ਆਪਣਾ ਮਤਲਬ ਹਰੇਕ ਹਫ਼ਤੇ ਉਹ ਜਾ ਕੇ ਗੁਰੂ ਘਰਾਂ ਦੇ ਵਿੱਚੋਂ ਬੈਗ ਭਰਦੇ ਸੀ ਨੋਟਾਂ ਦੇ। ਹੁਣ ਉਹ ਕਹੋਗੇ ਤੁਸੀਂ ਨੋਟਾਂ ਦੇ ਬੈਗ ਕਿੱਦਾਂ ਭਰਦਾ ਆ? ਉਹ ਇੱਦਾਂ ਸੀ, ਇੱਕ ਦੋ ਬੰਦੇ ਹੁੰਦੇ ਸੀ ਇਹਨਾਂ ਕੋਲ ਧਾਰਮਿਕ ਗਾਉਣ ਵਾਲੇ, ਬਸ ਉੱਥੇ ਫਿਰ ਇਹਨਾਂ ਨੇ ਇੱਕ ਦੋ ਬੰਦੇ ਸੈੱਟ ਕੀਤੇ ਹੁੰਦੇ ਕਿ ਉਹਨੂੰ ਜਾ ਕੇ ਚੜਾਵਾ ਜਾਣਨਾ। ਫਿਰ ਉੱਠ ਕੇ ਪਬਲਿਕ ਨੇ ਵੀ ਪੈਸੇ ਚਾੜਨੇ ਅਤੇ ਕਹਿਣਾ ਜੀ ਅਸੀਂ ਸਾਨੂੰ ਹੈਲਪ ਚਾਹੀਦੀ ਆ, ਸਾਨੂੰ ਜਿਹੜੇ ਉੱਥੇ ਸ਼ਹੀਦ ਹੋਏ ਉਹਨਾਂ ਦੀਆਂ ਪਰਿਵਾਰਾਂ ਨੂੰ ਘੱਲਣਾ। ਫਿਰ ਉਹ ਅਣਗਿਣਤ ਪੈਸੇ ਜਿਹੜੇ ਸੀ ਉਹ ਕਾਲਾ ਜਿਹਾ ਬੈਗ ਦੇ ਵਿੱਚ ਉਹ ਪਾ ਕੇ ਥੱਬ ਕੇ ਲਿਆਉਂਦੇ ਸੀ। ਉਹ ਕਿਹਨੇ ਗਿਣਨੇ ਸੀ, ਕਿਹਨੇ ਕੀ ਕੀਤਾ, ਪਰ ਉਹਨਾਂ ਨੇ ਬੜੇ ਬੜੇ ਮਹਿਲ ਬਣਾਏ ਫਿਰ ਆਪਣੇ। ਜਦੋਂ ਤੁਸੀਂ ਬਾਹਰ ਆ ਗਏ ਆਪਣੀ ਸਜ਼ਾ ਕੱਟ ਕੇ, ਬਾਹਰ ਆ ਕੇ ਤੁਹਾਨੂੰ ਦੁਬਾਰਾ ਨਹੀਂ ਇਹਨਾਂ ਲੋਕਾਂ ਨੇ ਅਪਰੋਚ ਕੀਤਾ? ਦੁਬਾਰਾ ਫਿਰ ਇਹਨਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਦੂਰ ਕਰ ਲਿਆ ਕਿ ਸਾਨੂੰ ਅਸਲੀਅਤ ਦਾ ਪਤਾ ਲੱਗ ਗਿਆ, ਕੋਈ ਖਾਲਿਸਤਾਨ ਦਾ ਨਹੀਂ, ਆ ਪੈਸੇ ਦੀ ਗੇਮ ਆ। ਹੁਣ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਪਾਕਿਸਤਾਨੀ, ਤੁਸੀਂ ਵੀ ਸੁਣਿਆ ਹੋਊਗਾ ਕਿ ISI ਜਾਂ ਪਾਕਿਸਤਾਨ ਦੀ ਆਰਮੀ ਜਾਂ ਪਾਕਿਸਤਾਨ ਗਵਰਨਮੈਂਟ, ਠੀਕ ਹੈ, ਆ ਜੋ ਕੁਛ ਕਰ ਰਹੇ ਆ, ਬੰਦਿਆਂ ਨੂੰ ਪੱਟਦੇ ਆ ਤੇ ਜਿਹੜੇ ਬੰਦੇ ਉਹਨਾਂ ਦੇ ਚੜੇ ਹੋ ਆ ਤੜੇ ਇੱਥੇ ਸਰੀ ਦੇ ਵਿੱਚ ਬਹੁਤ ਆ, ਇਹਨਾਂ ਨੂੰ ਕੀ ਕਰਦੇ ਆ, ਉਹ ਪੈਸੇ ਦੀ ਬਜਾਏ
ਡਰੱਗ ਸਪਲਾਈ ਕਰਦੇ ਆ। ਇੱਥੇ ਡਰੱਗਸ ਸਪਲਾਈ ਕਰਦੇ ਬਿਲਕੁਲ ਆ? ਬਿਲਕੁਲ। ਪੁਲਿਸ ਨੂੰ ਔਰ ਪਤਾ ਇਹਦੇ ਬਾਰੇ? ਪੁਲਿਸ ਨੂੰ ਬਹੁਤ ਪਤਾ, ਉਹ ਕੁਛ ਕਰ ਨਹੀਂ ਸਕਦੇ। ਹੁਣ ਤੁਸੀਂ ਪੁੱਛੋਗੇ ਕਰ ਕਿਉਂ ਨਹੀਂ ਸਕਦੇ ਕਿ ਜਿਹੜਾ ਪਾਕਿਸਤਾਨ ਦਾ ਆਪਣੇ ਡਿਵੈਲਪਮੈਂਟ ਆ ਟੋਰਾਂਟੋ ਦੇ ਵਿੱਚ, ਸਾਡੇ ਟਾਈਮ 'ਤੇ ਡਰੱਗ ਉਹਨਾਂ ਰਾਹੀਂ ਆਉਂਦਾ ਸੀ, ਉਹਨਾਂ ਦੀ ਕੋਈ ਚੈਕਿੰਗ ਨਹੀਂ ਸੀ ਹੁੰਦੀ। ਉਹ ਡਰੱਗ ਪਹੁੰਚਦਾ ਸੀ ਸਰੀ, ਅਤੇ ਸਰੀ 'ਚ ਫਿਰ ਉਹ ਡਰੱਗ ਗਾਹਾਂ ਵੇਚਣ ਨੂੰ ਬੰਦੇ ਰੱਖੇ ਹੋ ਸੀ ਕਿ ਜਿਨ੍ਹਾਂ ਵਿੱਚੋਂ ਉਹਨਾਂ ਨੇ ਵੀ ਲੈਣੇ ਆ, ਖਾਣੇ ਆ, ਅਤੇ ਇਹਨਾਂ ਦੇ ਪੱਲੇ ਵੀ ਪੈਂਦੇ ਸੀ। ਅਤੇ ਜਿਹੜੀ ਪਾਕਿਸਤਾਨ ਦੀ IS ਅਤੇ ਪਾਕਿਸਤਾਨ ਗਵਰਨਮੈਂਟ ਆ ਨਾ, ਉਹ ਪੈਸੇ ਘੱਟ ਦਿੰਦੇ ਆ, ਡਰੱਗ ਜ਼ਿਆਦਾ ਸਪਲਾਈ ਕਰਦੇ ਆ। ਜਿਹੜੀ ਆਪਣੇ ਇੱਥੇ ਮੁੰਡੇ ਉੱਠੇ ਆ ਪੁਰਾਣੇ ਟਾਈਮ, ਉਹ ਸਾਰਾ ਡਰੱਗ 'ਚ ਪਏ ਆ, ਉਹ ਉੱਥੋਂ ਹੀ ਸ਼ੁਰੂ ਹੋਇਆ ਕੰਮ। ਤੁਹਾਨੂੰ ਵੀ ਕਦੀ ਕੋਸ਼ਿਸ਼ ਕੀਤੀ ਇਸ ਪਾਸੇ ਲਾਉਣ ਦੀ? ਬਿਲਕੁਲ। ਤੁਹਾਨੂੰ ਅਪਰੋਚ ਆਈ? ਦੇਖੋ ਜੀ, ਮੈਨੂੰ ਪੁੱਛਿਆ ਗਿਆ ਕਿ ਮੈਨੂੰ ਸੱਦਿਆ ਗਿਆ ਕਿ ਤੁਸੀਂ ਜੀ ਮਿਲੋ ਸਾਨੂੰ ਸਰੀ ਜਾ ਕੇ। ਮੈਂ ਮਿਲਿਆ। ਮੈਂ ਵੈਨਕੂਵਰ ਰਹਿੰਦਾ ਸੀ ਉਸ ਟਾਈਮ, ਅਤੇ ਮੈਨੂੰ ਕਹਿੰਦਾ ਜੀ ਇੱਦਾਂ ਦਾ ਕਰਕੇ ਆਪਾਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਲਈ, ਉਹਨਾਂ ਦੇ ਪਰਿਵਾਰਾਂ ਨੂੰ ਵੀ ਲੁੱਕ ਆਫਟਰ ਕਰਨਾ, ਪੈਸਿਆਂ ਦੀ ਜ਼ਰੂਰਤ ਆ, ਅਤੇ ਇੱਕੋ ਚੀਜ਼ ਆ ਕਿ ਆਪਾਂ ਨੂੰ, ਕਿਉਂਕਿ ਉਸ ਟਾਈਮ ਇੰਨੀ ਪਬਲਿਕ ਹੈ ਨਹੀਂ ਸੀ ਆਪਣੀ। ਉਹ ਕਹਿੰਦੇ ਜੀ ਤੇਰੇ ਮਿਲ ਦੇ ਵਿੱਚ ਤੂੰ ਕੰਮ ਕਰਦਾ, ਤੇਰੇ ਕਨੈਕਸ਼ਨ ਗੋਰਿਆਂ ਨਾਲ ਜ਼ਿਆਦਾ, ਅਤੇ ਤੂੰ ਉੱਥੋਂ ਮਾਲ ਕੱਢ ਸਕਦਾ, ਤੂੰ ਪੈਸੇ ਤੂੰ ਵੀ ਰੱਖੀ ਅਤੇ ਬਾਕੀ ਤਾਂ ਸਾਨੂੰ ਵੀ ਦੇਈ। ਡਰੱਗ ਸਪਲਾਈ ਕਰ? ਹਾਂ। ਅਤੇ ਮੈਂ ਕਿਹਾ ਮਾਲ ਕਿੱਥੋਂ ਆਊ? ਕਹਿੰਦੇ ਜੀ ਆ ਆਪਣੇ ਪਾਕਿਸਤਾਨ ਦੇ ਡਿਪਲੋਮੈਟ, ਉਹਨੂੰ ਕੋਈ ਨਹੀਂ ਚੈੱਕ ਕਰਦਾ, ਉਹਨਾਂ ਨੇ ਆਪਾਂ ਨੂੰ ਕੱਲ੍ਹ ਦੇਣਾ ਇੱਥੇ, ਤੈਨੂੰ ਪਹੁੰਚ ਜਾਊਗਾ। ਇਹ ਤੁਹਾਨੂੰ ਪੰਜਾਬੀ ਬੰਦਿਆਂ ਨੇ ਗੱਲ ਕੀਤੀ? ਪੰਜਾਬੀ ਬੰਦਿਆਂ ਨੇ। ਆ ਜਿਹੜੇ ਬਿੰਦੀ ਰੌਂਦ ਦਾ ਜਿਵੇਂ ਜਿੰਨਾ ਵੀ ਆ ਡਰੱਗ ਜਿੰਨਾ ਵੀ ਸ਼ੁਰੂ ਹੋਇਆ, ਆ ਦੇਣ ਉੱਥੇ ਦੀ ਆ, ਉੱਥੋਂ ਹੀ ਸ਼ੁਰੂ ਹੋਇਆ। ਔਰ ਮੈਂ ਕਿਹਾ ਜੀ ਮੈਨੂੰ ਸੋਚਣ ਦਾ ਟਾਈਮ ਦਿਓ 2 ਦਿਨ। ਦੂਏ ਦਿਨ ਮੈਂ ਸਵੇਰ ਨੂੰ ਕੰਮ 'ਤੇ ਗਿਆ, 10 ਵਜੇ ਮੇਰੇ ਘਰ ਜਾ ਕੇ 5 ਕਿਲੋ ਹੈਰੋਇਨ ਦਾ ਡੱਬਾ ਫੜਾ ਗਿਆ। ਮੇਰੀ ਵਾਈਫ ਨੇ ਡੋਰ ਖੋਲ੍ਹੀ। ਉਹ ਕਹਿੰਦੇ ਜੀ ਭਾਈ ਸਾਹਿਬ ਹੁਣ ਜਸਪਾਲ ਨੂੰ ਦੇ ਦਿਓ। ਉਹ ਕਹਿੰਦੇ ਆਹ 'ਚ ਕੀ ਆ? ਕਹਿੰਦੇ ਉਹਨੂੰ ਪਤਾ ਆ, ਤੁਸੀਂ ਆਹ ਸਰਬ ਉਹਨਾਂ ਨੂੰ ਦੇ ਦਿਓ। 3 ਬੰਦੇ ਸੀ ਜਿਹੜੇ ਫੜਾ ਕੇ ਆਏ। ਜਦੋਂ 4:30 ਵਜੇ ਮੈਂ ਕੰਮ ਤੋਂ ਆਇਆ ਅਤੇ ਮੈਂ ਡੱਬਾ ਦੇਖਿਆ ਪਿਆ ਟੇਬਲ ਦੇ ਉੱਤੇ, ਅਤੇ ਮੈਂ ਆਪਣੀ ਵਾਈਫ ਨੂੰ ਪੁੱਛਿਆ ਕਿ ਆ ਕੀ ਆ? ਉਹ ਕਹਿੰਦੇ ਪਤਾ ਨਹੀਂ ਭਾਜੀ ਹੁਣੀ ਫਲਾਣੇ ਆਏ ਸੀ, ਉਹ ਫੜਾ ਕੇ ਗਏ ਆ। ਜਦੋਂ ਮੈਂ ਖੋਲ੍ਹਿਆ ਅਤੇ ਉਹਦੇ ਵਿੱਚ ਤਾਂ ਨਸ਼ਾ ਸੀ। ਮੈਂ ਉਹ ਚੱਕਿਆ ਅਤੇ ਮੈਂ ਸਰੀ ਆ ਕੇ, ਉਹ ਸਰੀ 'ਚ ਰਹਿੰਦੇ ਸੀ, ਸਰੀ ਆ ਕੇ ਅਤੇ ਮੈਂ ਉਹਨਾਂ ਦੇ ਘਰ ਜਾ ਕੇ ਫੜਾ ਕੇ ਆਇਆ। ਇਹ ਮਿਨਿਸਟਰ ਨੂੰ ਗੋਲੀ ਮਾਰਨ ਤੋਂ ਪਹਿਲਾਂ ਦੀ ਗੱਲ ਹੈ ਜਾਂ ਉਸ ਤੋਂ ਬਾਅਦ ਦੀ ਗੱਲ? ਪਹਿਲਾਂ ਦੀ ਹੈ। ਉਸ ਤੋਂ ਪਹਿਲਾਂ ਦੀ? ਹਾਂਜੀ। ਅਤੇ ਮੈਂ ਫਿਰ ਉਹ ਉੱਥੇ ਉਹ ਡੱਬਾ ਜਿਹੜਾ ਸੀ ਰੱਖ ਦਿੱਤਾ। ਮੈਂ ਕਿਹਾ ਮੈਂ ਤਾਂ ਹਜੇ ਤੁਹਾਨੂੰ ਕਿਹਾ 2 ਦਿਨ ਸੋਚਿਆ ਨੂੰ, ਆਹ ਕੰਮ ਮੈਂ ਨਹੀਂ ਕਰਨਾ, ਕਿਉਂਕਿ ਕੱਲ੍ਹ ਨੂੰ ਕੋਈ ਗੱਲ ਹੋਈ ਵੀ ਫੜਿਆ ਜਾ, ਲੋਕਾਂ ਨੇ ਕਹਿਣਾ ਡਰੱਗ ਵੇਚਦਾ। ਮੈਂ ਕਿਹਾ ਇਸ ਚੱਕਰ 'ਚ ਮੈਂ ਨਹੀਂ ਪੈਣਾ, ਆਹ ਰੱਖੋ ਸਾਂਭ ਕੇ। ਉੱਥੇ ਹੋਰ ਬੰਦੇ ਬੈਠੇ ਸੀ, ਉਹਨਾਂ 'ਚ ਇੱਕ ਬੰਦੇ ਨੇ ਉਹ ਡੱਬਾ ਚੱਕ ਲਿਆ। ਉਹ ਕਹਿੰਦੇ ਜੀ ਆ ਸਾਡੀ ਜ਼ਿੰਮੇਵਾਰੀ, ਅਸੀਂ ਕਰਾਂਗੇ। ਉਹ ਜਿਹੜਾ ਡੱਬਾ ਜਿਹੜਾ ਬੰਦੇ ਨੇ ਚੱਕਿਆ, ਉੱਥੋਂ ਹੀ ਆਪਣੇ ਜਿਹੜੀ ਯੰਗ ਜਨਰੇਸ਼ਨ ਜਿਹੜੀ ਸ਼ੁਰੂ ਹੋਈ ਆ, ਉੱਥੋਂ ਹੀ ਸ਼ੁਰੂ ਹੋਇਆ ਕੰਮ, ਉਸੇ ਡਰੱਗ ਦਾ। ਉਦੋਂ ਪੁਲਿਸ ਨੂੰ ਇਹਨਾਂ ਗਤੀਵਿਧੀਆਂ ਦਾ ਪਤਾ ਨਹੀਂ ਸੀ? ਪਤਾ ਸੀ, ਪਰ ਇੰਨਾ ਨਹੀਂ ਸੀ ਪਤਾ। ਉਦੋਂ ਦਾ ਹੀ ਸ਼ੁਰੂ ਹੋਇਆ ਹੀ ਸੀ। ਇਹ ਕਿਹੜੇ ਸਾਲ ਦੀ ਗੱਲ ਹੈ? ਆਹ ਗੱਲ ਹੋਣੀ ਆ 85 ਦੀ। ਤੁਸੀਂ ਵੀ ਕਦੀ ਕੋਸ਼ਿਸ਼ ਨਹੀਂ ਕੀਤੀ ਇਸ ਇਨਸੀਡੈਂਟ ਬਾਰੇ ਉਦੋਂ ਪੁਲਿਸ ਨੂੰ ਦੱਸਣ ਦੀ, ਕਿਉਂਕਿ ਤੁਸੀਂ ਤਾਂ ਜੁੜੇ ਹੋਏ ਸੀ ਉਹਨਾਂ ਨਾਲ ਉਸ ਵੇਲੇ? ਉਸ ਟਾਈਮ ਤਾਂ ਅਸੀਂ ਕੋਈ ਗੱਲ ਨਹੀਂ ਕੀਤੀ, ਅਤੇ ਪਰ ਉੱਥੋਂ ਕੰਮ ਸ਼ੁਰੂ ਹੋਇਆ। ਜਿਹੜੇ ਬੰਦੇ ਉਸ ਟਾਈਮ ਆਪਣੇ ਜਿਹੜੇ ਮੁੰਡੇ ਸੀ ਨਾ, ਜਿਹੜੇ ਕ੍ਰੈਡਿਟ ਕਾਰਡ ਜਾਂ ਛੋਟੀਆਂ ਮੋਟੀਆਂ ਚੋਰੀਆਂ ਵਗੈਰਾ ਸਟੋਰਾਂ 'ਚ ਉਹ ਕਰਦੇ ਸੀ, ਉਹ ਫਿਰ ਉਹੀ ਮੁੰਡੇ ਫਿਰ ਉਸ ਪਾਸੇ ਲੱਗੇ। ਔਰ ਸਾਨੂੰ ਫਿਰ ਪਤਾ ਲੱਗਾ ਆਹ ਕਿ ਮੈਂ ਪੁੱਛਣ ਦੀ ਟਰਾਈ ਕੀਤੀ ਕਿ ਉਹ ਆਉਂਦਾ ਕਿੱਥੋਂ ਆ, ਅਤੇ ਫਿਰ ਪਤਾ ਲੱਗਾ ਕਿ ਆਹ ਆਪਣੇ ਪਾਕਿਸਤਾਨ ਦੀ IS ਵਾਲੇ ਦਿੰਦੇ ਆ। ਤੁਸੀਂ ਜਿਹੜੀ ਗੱਲ ਕਹੀ ਕਿ ਤੁਸੀਂ ਜਦੋਂ ਬਾਹਰ ਆ ਗਏ ਆਪਣੀ ਸਜ਼ਾ ਪੂਰੀ ਕਰਕੇ, ਜਦੋਂ ਇਹ ਪੂਰਾ ਵਾਕਿਆ ਹੋਇਆ, ਤੁਹਾਨੂੰ ਫੜ ਲਿਆ ਗਿਆ, ਕੋਰਟ 'ਚ ਤੁਸੀਂ ਪੇਸ਼ ਹੋਏ, ਤੁਸੀਂ ਕਦੀ ਨਾਂ ਨਹੀਂ ਲਿਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਜਾਂ ਜਿਨ੍ਹਾਂ ਨੇ ਤੁਹਾਨੂੰ ਇਸ ਪਾਸੇ ਨੂੰ ਉਕਸਾਇਆ ਕਿ ਜਾ ਕੇ ਇੱਕ ਮੰਤਰੀ ਦੇ ਗੋਲੀਆਂ ਮਾਰ ਦਿਓ? ਨਹੀਂ ਜੀ, ਫਿਰ ਅਸੀਂ ਨਾਂ ਕੀ ਲੈਣੇ। ਫਿਰ ਜਿਹੜੀ ਸਜ਼ਾ ਹੋਣੀ ਸਾਨੂੰ ਹੋ ਗਈ ਆ, ਅਸੀਂ ਆਪਣੀ ਕੱਟ ਲਈ ਆ। ਬਾਹਰ ਆ ਕੇ ਤੁਹਾਨੂੰ ਕਦੀ ਦੁਬਾਰਾ ਅਪਰੋਚ ਨਹੀਂ ਉਹਨਾਂ ਨੇ ਕੀਤਾ ਕਿ ਸਾਡੇ ਨਾਲ ਦੁਬਾਰਾ ਜੁੜੋ,
ਜਾਂ ਕਦੀ ਤੁਹਾਨੂੰ ਧਮਕੀ ਆਈ ਹੋਵੇ ਕਿ ਸਾਡਾ ਨਾਂ ਨਾ ਲਈਓ? ਨਹੀਂ, ਜੁੜੋ ਕਰਕੇ ਫਿਰ ਸਾਨੂੰ ਪਤਾ ਸੀ ਆਪਾਂ ਤਾਂ ਸਿੱਧੀਆਂ ਗਾਲਾਂ ਕੱਢਦੇ ਹਾਂ ਉਹਨਾਂ ਬੰਦਿਆਂ ਨੂੰ। ਉਹਨਾਂ ਨੇ ਕਦੀ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਨਾਂ ਨਾ ਲਈਓ ਬਾਹਰ? ਤਰੀਕੇ ਨਾਲ ਕਹਿੰਦੇ ਆ। ਤੁਹਾਨੂੰ ਕੋਈ ਡਰ ਨਹੀਂ ਲੱਗਾ? ਇਸ ਚੀਜ਼ 'ਚ ਆਪਾਂ ਨੂੰ ਕੋਈ ਡਰ ਨਹੀਂ, ਜਿਹੜੀ ਸੱਚੀ ਹੈ ਸੱਚੀ ਗੱਲ ਹੈ। ਤੁਸੀਂ ਪਾਕਿਸਤਾਨ ਦਾ ਜ਼ਿਕਰ ਕੀਤਾ 2-3 ਵਾਰ, ਪਾਕਿਸਤਾਨ ਦੀ ਇੰਟੈਲੀਜੈਂਸ ਏਜੰਸੀ ISI ਦਾ ਜ਼ਿਕਰ ਕੀਤਾ। ਕਿਹੜੇ ਸਬੂਤਾਂ ਦੇ ਆਧਾਰ 'ਤੇ ਤੁਸੀਂ ਕਹਿੰਦੇ ਪਏ ਹੋ ਕਿ ISI ਜਿਹੜੀ ਉਹ ਇਨਵੋਲਵ ਹੈ ਜਾਂ ISI ਦੇ ਇੱਥੇ ਕੋਈ ਲਈ ਕੰਮ ਕਰ ਰਿਹਾ? ਕਿਉਂਕਿ ਬਹੁਤ ਲੋਕ ਇਹ ਵੀ ਕਹਿੰਦੇ ਕਿ ਰॉ ਲਈ ਵੀ ਬਹੁਤ ਬੰਦੇ ਕੰਮ ਕਰ ਰਹੇ ਆ। ਦੇਖੋ ਕਈ ਤਾਂ ਇਹ ਵੀ ਕਹਿ ਦਿੰਦੇ ਕਿ ਇਹ ਵੀ ਕਹਿ ਸਕਦੇ ਆ ਕਿ ਭਾਈ ਤੁਸੀਂ ਵੀ ਰॉ ਵਾਸਤੇ ਕੰਮ ਕਰਦੇ ਹੋ ਸਕਦੇ ਹੋ। ਸੁਣੋ ਗੱਲ ਹੈਗੀ ਆਹ ਕਿ ਜਿਹੜੇ ਬੰਦੇ ਇੱਥੇ ਇਸ ਟਾਈਮ ਹੈਗੇ ਆ ਸਰੀ ਦੇ ਵਿੱਚ, ਮੇਰੇ ਵੀ ਦੋਸਤ ਹੈਗੇ ਪਾਕਿਸਤਾਨੀ, ਬਹੁਤ ਚੰਗੇ ਦੋਸਤ ਆ। ਔਰ ਪਾਕਿਸਤਾਨ ਦੀ ਜਿਹੜੀ ISI ਵਾਲੇ ਆ ਉਹਨਾਂ ਨੇ ਇੱਥੇ ਬੰਦੇ ਬਹੁਤ ਪਾਕਿਸਤਾਨੀ ਕਮਿਊਨਿਟੀ 'ਚ ਇੱਥੇ ਫਿੱਟ ਆ। ਇੱਕ ਬੰਦਾ ਇੱਦਾਂ ਦਾ ਜਿਹਨੂੰ ਮੈਂ ਜਾਣਦਾ ਜਿਹੜਾ ਮੀਡੀਆ 'ਚ ਆ। ਅੱਛਾ। ਮੀਡੀਆ 'ਚ ਆ। ਉਹਦੀਆਂ ਤੁਸੀਂ ਵੀਡੀਓ ਦੇਖ ਲਓ YouTube 'ਤੇ ਪਾਉਂਦਾ ਹਰੇਕ ਦਿਨ। ਔਰ ਉਹ ਸਾਰੀਆਂ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜਾਊ। ਹਾਲਾਂਕਿ ਜਿਹੜੀ ਪਾਕਿਸਤਾਨ ਦੀ ਕਮਿਊਨਿਟੀ 'ਚ ਕਾਫੀ ਬੰਦੇ ਬਹੁਤ ਚੰਗੇ ਬੰਦੇ ਵੀ ਆ ਜਿਹੜੇ ਇਹਨਾਂ ਚੀਜ਼ਾਂ ਦੇ ਹੱਕ 'ਚ ਹੈ ਨਹੀਂ। ਉਹ ਬੰਦੇ ਨੇ ਇੱਥੇ ਮਤਲਬ ਉਹ 100% ਉਹ ਬੰਦਾ ISI ਲਈ ਕੰਮ ਕਰਦਾ। ਮੇਰੀ ਉਹਨਾਂ ਕਾਫੀ ਵਾਰਾਂ ਹੋਈ ਆ ਬਹਿਸ ਵੀ। ਹਰੇਕ ਵਾਰ ਜਦੋਂ ਹੁੰਦਾ ਫਿਰ ਉਹ ਪੁਲਿਸ ਘੱਲਦਾ। ਜੋ ਪੁਲਿਸ ਵਾਲੇ ਮੇਰੇ ਕੋਲ ਆਉਂਦੇ ਆ ਅਤੇ ਪੁੱਛਦੇ ਆ ਕਿ ਤੂੰ ਉਹਨੂੰ ਜੀ ਥ੍ਰੈਟ ਕੀਤੀ ਆ ਜਾਂ ਤੂੰ ਉਹਨੂੰ ਆ ਕਿਹਾ, ਅਤੇ ਮੈਂ ਜਦੋਂ ਉਹਨਾਂ ਨੂੰ ਉਹਦਾ ਸਬੂਤ ਦਿੰਦਾ ਆ ਅਤੇ ਫਿਰ ਉਹਨਾਂ ਨੂੰ ਪਤਾ ਲੱਗਦਾ। ਫਿਰ ਉਹ ਕਹਿੰਦੇ ਆ ਓਕੇ, ਨਹੀਂ ਤਾਂ ਉਹ ਚਾਰਜ ਵੀ ਲਾ ਸਕਦੇ ਆ, ਤੁਸੀਂ ਵੱਧ ਘੱਟ ਕਹੋਗੇ। ਔਰ ਉਹ ਬੰਦੇ ਆਪਣੇ ਬੰਦਿਆਂ ਨੂੰ ਜਿਹੜੇ ਇਨਵੋਲਵ ਆ ISI ਦੇ ਅਮਰੀਕਾ 'ਚ ਵੀ ਬੈਠੇ ਆ, ਉਹਨਾਂ ਨੂੰ ਵੀ ਉਹ TV 'ਤੇ ਆਪਣੇ ਪ੍ਰੋਗਰਾਮ 'ਚ ਲਿਆਉਂਦੇ ਆ। YouTube 'ਤੇ ਉਹ ਪ੍ਰੋਗਰਾਮ ਦਿੰਦੇ ਆ ਉਹਨਾਂ ਨੂੰ। ਬੜੇ ਬੜੇ ਉੱਥੇ ਡਾਕਟਰ ਹੈਗੇ ਆ ਵਾਸ਼ਿੰਗਟਨ ਵਗੈਰਾ 'ਚ, ਤੁਸੀਂ ਸਮਝ ਗਏ ਹੋਵੋਗੇ। ਉਹਨਾਂ ਨੂੰ ਵੀ ਰੇਡੀਓ 'ਤੇ ਲਿਆਉਂਦੇ। ਇੱਥੇ ਜਿਹੜੇ ਬੰਦੇ ਸੀ ਆਪਣੇ ਉਸ ਖਾਲਿਸਤਾਨੀ ਜਿਨ੍ਹਾਂ ਨੂੰ ਹੁਣ ਕਈ ਤਾਂ ਸ਼ਹੀਦ ਵੀ ਹੋ ਗਏ ਆ, ਉਹ ਵੀ ਉਹਨਾਂ ਦੇ ਦੋਸਤ ਆ। ਨਹੀਂ, ਇੱਕ ਮੈਂ ਅਟਵਾਲ ਸਾਹਿਬ ਤੁਹਾਡੇ ਕੋਲ ਗੱਲ ਜ਼ਰੂਰ ਸਮਝਣੀ ਚਾਹੂੰਗਾ ਕਿ ਇੱਕ ਖਾਲਿਸਤਾਨ ਦੀ ਮੂਵਮੈਂਟ ਜਿਹੜੀ ਹੈ ਉਹ ਮੂਵਮੈਂਟ ਇਹ ਸੀ ਕਿ ਸਾਨੂੰ ਆਪਣਾ ਰਾਜ ਚਾਹੀਦਾ, ਕਿ ਜਿਹੜਾ ਸਿੱਖਾਂ ਦਾ ਰਾਜ ਹੋਏ, ਖਾਲਸ ਰਾਜ ਹੋਏ। ਇਸ ਵਾਸਤੇ ਇੱਕ ਡਿਮਾਂਡ ਜਿਹੜੀ ਹੈ, ਡਿਮਾਂਡ ਕਹੀ ਹੈ ਜਾਂ ਇੱਕ ਵੋਇਸ ਜਿਹੜੀ ਉਹ ਰੇਜ਼ ਹੋਣੀ ਸ਼ੁਰੂ ਹੋਈ। ਹਜੇ ਵੀ ਕਈ ਲੋਕ, ਹੋ ਸਕਦਾ ਕਿ ਜਿਵੇਂ ਤੁਸੀਂ ਜਦੋਂ 28 ਸਾਲ ਦੇ ਸੀ ਤੁਹਾਡੇ ਦਿਲ ਦੇ ਕੁਝ ਜਜ਼ਬਾਤ ਸੀ, ਉੱਦਾਂ ਹੀ ਅੱਜ ਵੀ ਬਹੁਤ ਸਾਰੇ ਯੰਗ ਲੜਕੇ ਹੋ ਸਕਦੇ ਜਿਨ੍ਹਾਂ ਦੇ ਜਜ਼ਬਾਤ ਇੱਦਾਂ ਦੇ ਹੋਣ। ਕੀ ਉਹ ਜਿਹੜੇ ਉਸ ਵੇਲੇ ਲੋਕ ਇਸ ਪੂਰੀ ਮੁਹਿੰਮ ਨੂੰ ਚਲਾ ਰਹੇ ਸੀ, ਜਿਹੜੇ ਵੀ ਲੋਕ ਸੀ, ਕੀ ਉਹ ਇਸ ਸੋਚ ਦੇ ਨਾਲ ਜੁੜੇ ਹੋਏ ਸੀ ਕਿ ਵਾਕਈ ਉਹ ਖਾਲਿਸਤਾਨ ਚਾਹੁੰਦੇ ਆ? ਨਹੀਂ ਜੀ, ਉਹ ਖਾਲਿਸਤਾਨ ਨਹੀਂ ਚਾਹੁੰਦੇ। ਸਭ ਤੋਂ ਨੰਬਰ 1 ਤਾਂ ਉਹਨਾਂ ਦਾ ਸੀਗਾ ਕਿ ਕਿੱਦਾਂ ਪੈਸੇ ਬਣਾਉਣੇ ਆ। ਖਾਲਿਸ ਦਾ ਦੇਖੋ, ਹੁਣ ਮੈਂ ਇੰਡੀਆ ਜਾਂਦਾ 5-5 6-6 ਮਹੀਨੇ ਉੱਥੇ ਰਹਿਣਾ। ਤੁਸੀਂ ਕਿੱਦਾਂ ਇੰਡੀਆ ਜਾਂਦੇ? ਤੁਸੀਂ ਤਾਂ ਬਲੈਕ ਲਿਸਟ ਹੋ ਗਏ। ਬਲੈਕ ਲਿਸਟ ਮੈਂ ਬਲੈਕ ਲਿਸਟ ਨਹੀਂ ਹੋਇਆ। ਜਦੋਂ ਪਹਿਲਾਂ ਜਦੋਂ ਕਾਂਗਰਸ ਪਾਰਟੀ ਨੇ ਸਾਨੂੰ ਬਲੈਕ ਲਿਸਟ ਇਕੱਲੇ ਦੀ ਨਹੀਂ ਸੀ, ਮੇਰੀ ਹੋਰ ਵੀ ਬੰਦੇ ਸੀ ਜਿਹਨਾਂ ਦੀ ਬਹੁਤ ਲੰਬੀ ਸੂਚੀਆਂ ਲਿਸਟ, ਕਾਫੀ ਲੰਬੀ ਲਿਸਟ। ਜਦੋਂ 2014 'ਚ ਮੋਦੀ ਸਾਹਿਬ ਆਏ ਆ, ਇਹਨਾਂ ਨੇ ਉਹ ਬਲੈਕ ਲਿਸਟਾਂ ਖਤਮ ਕੀਤੀਆਂ। ਉਸ ਤੋਂ ਬਾਅਦ ਸਾਨੂੰ ਵੀਜ਼ੇ ਮਿਲਣੇ ਸ਼ੁਰੂ ਹੋਏ ਆ। ਪਰ ਸਾਡੇ ਜਿਹੜੇ ਖਾਲਿਸਤਾਨ ਦੇ ਸੋ-ਕਾਲ ਬੜੇ ਲੀਡਰ ਸੀ ਨਾ, ਜਿਹੜੇ ਆਪਣੇ ਉਹਨੂੰ ਖਾਲਿਸਤਾਨੀ, ਉਹ ਤਾਂ ਜਾਂਦੇ ਸੀ ਅੱਗੇ ਵੀ, ਉਹਨਾਂ ਨੂੰ ਤਾਂ ਕੋਈ ਰੋਕਦਾ ਹੀ ਨਹੀਂ। ਉਹ ਪਹਿਲਾਂ ਵੀ ਜਾਂਦੇ ਸੀ, ਕਿਉਂਕਿ ਪਹਿਲਾਂ ਵੀ ਜਾਂਦੇ ਆ। ਹਾਂ, ਉਹ ਆਪ ਮਤਲਬ ਨਾ ਆਪਣੇ ਪਰਿਵਾਰ ਨੂੰ ਨਾ ਆਪਣੀ ਫੈਮਿਲੀ ਨੂੰ ਨੇੜੇ ਆਉਣ ਦਿੰਦੇ ਆ। ਠੀਕ ਹੈ, ਉਹ ਦੂਜਿਆਂ ਨੂੰ, ਆਮ ਜਨਤਾ ਨੂੰ ਜੋੜਦੇ ਆ ਨਾਲ ਪੁੱਠੇ ਸਿੱਧੇ ਕੰਮਾਂ ਨੂੰ। ਜਿੱਦਾਂ ਹੁਣ ਇੱਥੇ ਹੈਗਾ, ਅੱਗੇ ਤੁਸੀਂ ਦੇਖੇ ਯਾਰ ਰੈਫਰੈਂਡਮ ਦੇ ਟਾਈਮ 'ਤੇ ਜਿੰਨੇ ਸਟੂਡੈਂਟ ਸੀ ਇਹਨਾਂ ਨੂੰ ਕਿਹੜੀ ਗੱਲੋਂ ਜੋਸ਼ਦੇ ਸੀ। ਗੁਰੂ ਘਰਾਂ ਦੇ ਵਿੱਚ ਕਿ ਲੰਗਰ ਵੀ ਲੈ ਕੇ ਜਾਓ, ਖਾਓ ਪੀਓ, ਜੋ ਮਰਜ਼ੀ ਕਰੋ। ਔਰ ਉਹਨਾਂ ਨੂੰ ਕਹਿੰਦੇ ਕਿ ਤੁਹਾਨੂੰ PR ਤਾਂ ਹੀ ਮਿਲਣਾ ਕਿ ਤੁਸੀਂ ਵੀਡੀਓ 'ਚ ਆਓਗੇ, ਪ੍ਰੋਟੈਸਟ ਆਓਗੇ। ਹੁਣ ਕੌਂਸਲਰ ਜਨਰਲ ਦੇ ਜਾਂ ਇੱਥੇ ਜਿੱਥੇ ਵੀ ਉਹ ਪ੍ਰੋਟੈਸਟ ਕਰਦੇ ਸੀ ਝੰਡੇ ਚੱਕੀ, ਉਹ ਕੌਣ ਆ? ਉਹ ਮੋਸਟਲੀ ਸਟੂਡੈਂਟਾਂ ਨੂੰ ਯੂਜ਼ ਕਰਦੇ। ਜਿਹੜੇ ਪੁਰਾਣੇ ਬੰਦੇ ਉਹ ਤਾਂ ਪਿੱਛੇ ਹੋ ਕੇ ਬੈਠੇ ਆ। ਕਦੇ ਉਹਨਾਂ ਨੂੰ ਦੇਖਿਆ? ਕਦੇ ਉਹਨਾਂ ਦੀ ਫੈਮਿਲੀ ਨੂੰ ਦੇਖਿਆ? ਤਾਂ ਹਜੇ ਵੀ ਆਪਰੇਟ ਇੱਦਾਂ ਹੀ ਕਰਦੇ? ਹਜੇ ਵੀ ਇੱਦਾਂ ਹੀ ਕਰਦੇ ਆ। ਹੁਣ ਜਦੋਂ ਤੋਂ ਆ ਵੀਜ਼ੇ ਬੰਦ ਹੋਣੇ ਸ਼ੁਰੂ ਹੋਣ ਲੱਗੇ ਆ, ਹੁਣ ਜਾ ਕੇ ਥੋੜ੍ਹੀ ਠੱਲ ਪਈ ਆ। ਅੱਛਾ, ਦੂਜੀ ਗੱਲ, ਪੰਜਾਬ 'ਚ ਕੋਈ ਖਾਲਿਸਤਾਨ ਦਾ ਨਾਂ ਹੀ ਨਹੀਂ ਲੈਂਦਾ। ਸਿਮਰਨਜੀਤ ਸਿੰਘ ਮਾਨ ਲੈਂਦੇ ਆ।
ਸਿਮਰਨਜੀਤ ਮਾਨ ਸਿੰਘ ਤਾਂ ਤੁਸੀਂ ਉਹਨੂੰ ਖਾਲਿਸਤਾਨੀ ਨਹੀਂ ਕਹਿੰਦੇ। ਨਹੀਂ ਪਰ ਉਹ ਗੱਲ ਤਾਂ ਕਰਦੇ ਆ। ਗੱਲ ਕਰਦਾ ਉਹਨਾਂ ਜੀ, ਉਹਦਾ ਲੈਟਰ ਦੇਖਿਆ ਤੁਸੀਂ ਪੜ੍ਹਿਆ ਜੋ ਲਿਖ ਕੇ ਉਹਨੇ ਰਾਜੀਵ ਨੂੰ ਘੱਲਿਆ ਸੀ। ਉਹ ਤਾਂ ਕਹਿੰਦਾ ਮੈਂ ਤੁਹਾਨੂੰ ਇਨਫੋਰਮੇਸ਼ਨ ਦਊਂਗਾ ਸਾਰੀ ਅੰਦਰਲੀ। ਕੋਈ ਖਾਲਿਸਤਾਨੀ ਉੱਤੋਂ ਹੀ ਆ। ਗੱਲ ਕੀਤੀ ਅੱਛਾ, ਅੰਮ੍ਰਿਤਪਾਲ ਲਾ ਲਓ ਤੁਸੀਂ। ਅੰਮ੍ਰਿਤਪਾਲ ਦੀਆਂ ਤੁਸੀਂ ਵੀਡੀਓ ਦੇਖੋ ਜਾਂ ਉਹਦੀ ਇਹ ਕਨਵਰਸੇਸ਼ਨ ਜਿਹੜੀ ਆਈ ਆ ਉਹ ਦੇਖੋ ਕਿੱਦਾਂ ਪੈਸੇ ਬਣਾਉਂਦਾ ਰਿਹਾ। ਅੱਛਾ, ਦੁਬਈ 'ਚ ਕੀ ਕਰਦਾ ਸੀ ਉਹ? ਕੀ ਕੰਮ ਕੀਤਾ ਉਹਨੇ ਦੁਬਈ ਦੇ ਵਿੱਚ? ਉਹਦੀ ਸਭ ਤੋਂ ਜ਼ਿਆਦਾ ਡੱਕਾ ਨਹੀਂ ਸੀ ਉਹਨੇ ਤੋੜਿਆ। ਚਾਚੇ ਉਹਦੇ ਟਰੱਕ ਸੀ, ਠੀਕ ਹੈ, ਚਾਚੇ ਉਹਦੇ ਟਰੱਕ ਸੀ ਅਤੇ ਅਯਾਸ਼ੀ ਪੂਰੀ ਕਰਦਾ ਸੀ। ਬਾਜਵਾ ਜਿਹੜਾ ਸੀ ਮਿਲਟਰੀ ਦਾ ਜਨਰਲ ਪਾਕਿਸਤਾਨ ਦਾ, ਉਹਦੇ ਮੁੰਡੇ ਨਾਲ ਉਹਦੀ ਦੋਸਤੀ ਹੋਈ। ਤੁਹਾਨੂੰ ਗੱਲਾਂ ਕਿੱਥੋਂ ਪਤਾ ਲੱਗਦੀਆਂ ਇਹ ਸਾਰੀਆਂ? ਦੇਖੋ ਜੀ, ਆਪਣੇ ਹੈਗੇ ਆ ਬੰਦੇ, ਹੈਗੇ ਜਿਹੜੇ ਲਿੰਕ ਹੈਗੇ ਆ ਬੰਦਿਆਂ ਦੇ ਨਾਲ। ਨਹੀਂ, ਬਿਲਕੁਲ ਤੁਸੀਂ ਜਿਹੜੀਆਂ ਗੱਲਾਂ ਦੱਸ ਰਹੇ ਹੋ ਸੱਚਾਈ ਹੈ। ਬਿਲਕੁਲ ਸੱਚਾਈ ਹੈ। ਹੁਣ ਤੁਸੀਂ ਹੁਣ ਲੇਟੈਸਟ ਜਿਹੜੀ ਉਹਦੀ ਹੈ ਰਿਕਾਰਡਿੰਗ ਸੁਣੋ ਅਤੇ ਉਹ ਕਹਿੰਦਾ ਪੈਸੇ ਜਿੱਥੇ ਮਰਜ਼ੀ ਹੋਵੇ ਮੇਰੇ ਪੈਸੇ ਆ। ਉਹ ਤਾਂ ਪੈਸੇ ਮਤਲਬ ਪੈਸਿਆਂ ਦੀ ਗੱਲ ਆ। ਜੇ ਤੁਹਾਨੂੰ ਇਸ ਇੰਟਰਵਿਊ ਤੋਂ ਬਾਅਦ ਸੀਸਿਸ ਬੁਲਾ ਲਵੇ, ਜਿਹੜੀ ਸਾਡੀ ਕੈਨੇਡਾ ਦੀ ਇੰਟੈਲੀਜੈਂਸ ਏਜੰਸੀ ਹੈ, ਉਹ ਕਹੇ ਕਿ ਤੁਸੀਂ ਆਹ ਜਿਹੜੀਆਂ ਇਨਫੋਰਮੇਸ਼ਨਸ ਇੱਥੇ ਦੱਸ ਰਹੇ ਹੋ ਕਿ ISI ਦੇ ਆਪਰੇਟਿਵ ਇੱਥੇ ਘੁੰਮ ਰਹੇ ਹੈ ਜਾਂ ਹੋਰ ਜਿਹੜੀਆਂ ਗੱਲਾਂ ਬਾਤਾਂ, ਕਿ ਇਹਦਾ ਸਾਨੂੰ ਦਿਓ ਇਨਫੋਰਮੇਸ਼ਨ ਕਿੱਥੇ ਹੈ, ਤੁਸੀਂ ਦੇ ਦੋਗੇ? ਸੀਸਰ ਵਾਲੇ ਆਉਣ, ਸੀਸਰ ਵਾਲੇ ਇਹਨਾਂ ਨੂੰ ਹੈ ਹੀ ਨਹੀਂ ਇਸ ਕੰਮ ਲਈ। ਤੁਹਾਨੂੰ ਕਦੀ ਮਿਲੇ? ਗੱਲ ਸੁਣੋ, ਮੈਨੂੰ ਬਹੁਤ ਵਾਰ ਆ ਕੇ ਪੁੱਛ ਚੁੱਕੇ ਆ। ਠੀਕ ਹੈ, ਸੀਸ ਜਿਹੜੀ ਆ, ਸੀਸ ਨੂੰ ਹੁਕਮ ਹੀ ਨਹੀਂ ਕਿ ਕਿਸੇ ਖਾਲਿਸਤਾਨ ਨੂੰ ਹੱਥ ਲਾਓ। ਪੁਲਿਸ ਨੂੰ ਨਹੀਂ, RCMP ਨੂੰ ਨਹੀਂ। ਆ ਹੁਣ ਭਲੇ ਹੋ ਜਾਵੇ ਕਿ ਜਦੋਂ ਤੋਂ ਪ੍ਰਾਈਮ ਮਿਨਿਸਟਰ ਹੁਣ ਚੇਂਜ ਹੋਣ ਲੱਗੇ ਆ। ਪਹਿਲੇ ਪ੍ਰਾਈਮ ਮਿਨਿਸਟਰ ਕਰਕੇ ਸੀ। ਪਹਿਲੇ ਜਿਹੜੇ ਪ੍ਰਾਈਮ ਮਿਨਿਸਟਰ ਸਾਡੇ ਜਿਹੜੇ MP ਸਾਹਿਬ ਸੀ ਉਹ ਸਾਰੇ ਇਨਵੋਲਵ ਆ। ਜਿਹੜੇ ਸਟੂਡੈਂਟਾਂ ਦਾ ਵੀਜ਼ੇ ਵਗੈਰਾ ਵੀਜ਼ੇ ਦਬਾਉਣੇ ਔਰ ਉਹਨਾਂ ਬੰਦਿਆਂ ਦੇ ਇੰਡੀਆ ਦੇ ਵਿੱਚ ਮੈਂ ਆਪ ਦੇਖਿਆ ਔਰ ਸੁਣਿਆ ਔਰ ਉਹਨਾਂ ਏਜੰਟਾਂ ਰਾਹੀਂ ਉਹਨਾਂ ਨੇ ਦੱਸਿਆ ਕਿ ਸਾਡੀ ਜੀ ਫਲਾਣੇ ਮਿਨਿਸਟਰ ਦੇ ਨਾਲ ਸਾਡੀ ਵਾਕਫੀਅਤ ਅਸੀਂ 45 ਲੱਖ ਲਵਾਂਗੇ ਪੱਕੀ ਗਰੰਟੀ ਵੀਜ਼ਾ। ਅੱਛਾ, ਆ ਜਿਹੜੇ ਹੁਣ ਗੈਂਗਸਟਰ ਸੀ ਇਹਨਾਂ ਦੇ ਵੀ ਇੱਦਾਂ ਹੀ ਲੱਖ ਡਾਲਰ ਦੇ ਕੇ ਆਏ ਆ। ਉਹਦੇ ਵਿੱਚੋਂ ਆ ਪੂਰਾ ਸਕੈਮ ਸੀ। ਨਹੀਂ, ਪਰ ਜਿਹੜੀ ਇੱਥੋਂ ਦੀ RCMP ਹੈ ਉਹਨੇ ਤਾਂ ਇੱਕ ਵਾਰੀ ਇਹ ਵੀ ਬਿਆਨ ਦਿੱਤੇ ਸੀ ਕਿ ਭਾਰਤ ਤੋਂ ਬੜੇ ਜਿਹੜੇ ਇਸ ਤਰੀਕੇ ਦੇ ਗੁੰਡਾ ਅਨਸਰ ਹੈ ਉਹ ਇੱਥੇ ਆ ਰਹੇ ਆ, ਇੱਥੇ ਆ ਕੇ ਉਹ ਅੱਗ ਲਾਉਂਦੇ ਆ, ਐਕਸਟੋਰਸ਼ਨ ਮਨੀ ਮੰਗਦੇ ਆ, ਗੋਲੀਆਂ ਚਲਾਉਂਦੇ, ਲੋਕਾਂ ਨੂੰ ਮਾਰ ਦਿੰਦੇ ਆ। ਇਹ ਤਾਂ RCMP ਨੇ ਇਹ ਗੱਲ ਕਹੀ ਹੈ। ਫਿਰ ਪਰ ਫੜਦੇ ਕਿਉਂ ਨਹੀਂ? ਅੱਜ ਤੋਂ 3.5 ਸਾਲ ਪਹਿਲਾਂ 3-4 ਬੰਦੇ ਇੱਥੇ ਉਸ ਟਾਈਮ ਸੀਗੇ, ਡਾਊਨਟਾਊਨ 'ਚ ਰਹਿੰਦੇ, ਐਬਸਫੋਰਡ ਫਾਰਮ 'ਚ ਰਹਿੰਦੇ ਸੀ ਔਰ RCMP ਵਾਲਿਆਂ ਨੂੰ ਪਤਾ ਸੀ। ਉਹ ਕਹਿੰਦੇ ਅਸੀਂ ਕੁਛ ਕਰ ਹੀ ਨਹੀਂ ਸਕਦੇ ਜਿੰਨਾ ਚਿਰ ਉਹ ਕੁਛ ਕਰਦੇ ਹੀ ਨਹੀਂ। ਕੈਨੇਡੀਅਨ ਗਵਰਨਮੈਂਟ ਨੇ ਵੀਜ਼ੇ ਕਿੱਦਾਂ ਦਿੱਤੇ ਗੈਂਗਸਟਰਾਂ ਨੂੰ? ਕਦੇ ਆਹ ਸੋਚਿਆ? ਕਦੇ ਉਹਨਾਂ ਦਾ ਰੈਕਡ ਚੈੱਕ ਕੀਤਾ? ਕੈਨੇਡਾ ਗਵਰਨਮੈਂਟ ਨੇ ਚੈੱਕ ਕੀਤਾ? ਪੈਸੇ ਦਿਓ ਵੀਜ਼ਾ ਮਿਲ ਜਾਂਦਾ। ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ। ਹੁਣ ਕਈਆਂ ਬੰਦਿਆਂ ਨੂੰ ਤੁਸੀਂ ਦੇਖੋ ਜਿਹੜੇ ਇੰਡੀਆ ਦੇ ਵਿੱਚ ਕ੍ਰਾਈਮ ਕੀਤਾ ਆ ਔਰ ਨਾ ਤਾਂ ਉੱਥੇ ਦੀ ਪੁਲਿਸ ਦੇ ਨਾਲ ਉਹਨਾਂ ਨੇ ਕਾਂਟੈਕਟ ਕੀਤਾ ਕੈਨੇਡੀਅਨ ਗਵਰਨਮੈਂਟ ਨੇ ਅਤੇ ਨਾ ਕਿਸੇ ਨੇ ਪੁੱਛਿਆ। ਘੱਟੋ ਘੱਟ ਉਹਨਾਂ ਦੀ ਬੈਕਗਰਾਊਂਡ ਤਾਂ ਦੇਖੋ। ਠੀਕ ਹੈ ਕਿ ਨਹੀਂ? ਬਸ ਇੰਨਾ ਕਿ ਇੱਥੇ ਤਾਂ ਆਹ ਗੱਲ ਆ ਕਿ ਫਲਾਨਾ ਜੀ ਇੰਡੀਆ ਗਵਰਨਮੈਂਟ ਨੇ ਕਰਾ ਦਿੱਤਾ, ਫਲਾਨੇ ਨੇ ਕਰਾ ਦਿੱਤਾ। ਠੀਕ ਹੈ, ਹੁਣ ਦੇਖੋ ਇੱਥੇ ਜਿਹੜੇ ਆ ਕਾਫੀ ਡਰੱਗ ਦਾ ਕੰਮ ਚੱਲਦਾ, ਬਹੁਤ ਹਾਈ ਲੈਵਲ 'ਤੇ ਚੱਲਦਾ। ਤੁਸੀਂ ਦੇਖੋ ਜਿਹੜੇ ਬੰਦੇ 10-15 ਸਾਲ ਪਹਿਲਾਂ ਆਏ ਆ ਉਹਨਾਂ ਕੋਲ 5-5 7-7 ਕਾਰ, ਬੜੀਆਂ ਪ੍ਰੋਪਰਟੀਆਂ ਕਿੱਥੋਂ ਆ ਰਹੀਆਂ? ਕਿੱਥੋਂ ਆ ਰਿਹਾ? ਔਰ ਉਹ ਆਪਣੇ ਆਪ ਨੂੰ ਖਾਲਿਸਤਾਨ ਦੇ ਲੀਡਰ ਵੀ ਕਹਾਉਂਦੇ ਆ। ਨਹੀਂ, ਪਰ ਕੁਝ ਗਰੁੱਪ ਐਸੇ ਆ ਜਿਹੜੇ ਕਹਿੰਦੇ ਜੀ ਕਿ ਕੈਨੇਡਾ ਦੀ ਗਵਰਨਮੈਂਟ ਨੂੰ ਭਾਰਤ ਦੀ ਗਵਰਨਮੈਂਟ ਨਾਲ ਰਿਲੇਸ਼ਨ ਨਹੀਂ ਬਣਾਉਣੇ ਚਾਹੀਦੇ ਕਿਉਂਕਿ ਸਿੱਖਾਂ ਨੂੰ ਖਤਰਾ ਹੈ ਅਤੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਖਤਰਾ ਹੈ। ਉਹਨਾਂ ਦਾ ਇਹ ਕਹਿਣਾ ਕੋਈ ਖਤਰਾ ਨਹੀਂ। ਆ ਹੁਣ ਜਿਹੜੀ ਕੱਲ੍ਹ ਦੀ ਰਿਪੋਰਟ ਆ, ਜਿਹੜੀ ਮਾਰਕ ਕੈਨੇਡੀ ਨੇ ਕਿ ਦੱਸਿਆ ਕਿ ਸਾਡੀ ਬਲੂਮਬਰਗ ਦੇ ਵਿੱਚ ਮੇਰੇ ਖਿਆਲ ਨਾਲ ਰਿਪੋਰਟ ਆਈ ਹੈ ਬਿਲਕੁਲ ਕਿ ਦੁਬਾਰਾ ਤੋਂ ਰਿਸ਼ਤੇ ਜਿਹੜੇ ਆ ਉਹ ਜੋੜੇ ਜਾਣ, ਕ੍ਰਾਸ ਬਾਰਡਰ ਟੈਰਰਿਜ਼ਮ ਦੇ ਐਕਸਚੇਂਜ ਹੋਣੀਆਂ। ਹਾਂ, ਚੇਂਜ ਹੋਣ। ਆਹ ਕੰਮ ਪਹਿਲਾਂ ਕੀਤਾ ਹੁੰਦਾ ਟਰੂਡੋ ਨੇ, ਤੇ ਆਹ ਕੰਮੇ ਨਹੀਂ ਸੀ ਹੋਣੇ।
ਹੁਣ ਸਾਡੇ MP ਸਾਹਿਬ ਆ ਇੱਥੇ ਦੇ, ਕਈਆਂ ਨੂੰ ਉਹਨਾਂ ਨੂੰ ਅੱਗ ਲੱਗੀ ਪਈ ਹੈ ਕਿ ਆਹ ਕਿੱਦਾਂ ਹੋ ਗਿਆ, ਮੋਦੀ ਸਾਹਿਬ ਇੱਥੇ ਕੈਲਗਰੀ ਕਿਉਂ ਆ ਰਹੇ ਆ, G7 ਤੇ ਕਿਉਂ ਆ ਰਹੇ ਆ। ਠੀਕ ਹੈ, ਤੁਸੀਂ ਮੈਨੂੰ ਦੱਸੋ ਐਜ਼ ਏ ਕੈਨੇਡੀਅਨ ਕਿ ਉੱਥੋਂ ਮੋਦੀ ਸਾਹਿਬ ਆ ਰਹੇ ਆ, ਹੋਰ ਵੀ 7 G7 ਦੇ ਤੇ ਪਲੱਸ ਹੋਰ ਲੀਡਰ ਜਿਹੜੇ ਆ ਰਹੇ ਆ, ਔਰ ਉਹ 'ਚ ਕੈਨੇਡਾ ਦਾ ਵੀ ਫਾਇਦਾ। ਮਹਿੰਗਾਈ ਕਿੰਨੀ ਹੋਈ ਉਹ ਕੈਨੇਡਾ 'ਚ, ਚੀਜ਼ਾਂ ਨਹੀਂ ਮਿਲ ਰਹੀਆਂ, ਚਾਈਨਾ ਦੇ ਨਾਲ ਵੀ ਪੰਗਾ, ਇੰਡੀਆ ਦੇ ਨਾਲ ਪੰਗੇ, ਸਮਾਨ ਆਉਣਾ ਕਿੱਥੋਂ? ਉਹ ਚੇਨ ਤਾਂ ਚੱਲੂਗੀ, ਉੱਥੋਂ ਸਮਾਨ ਤਾਂ ਆਊਗਾ, ਚੀਜ਼ਾਂ ਤਾਂ ਸਸਤੀਆਂ ਹੋਣਗੀਆਂ। ਪਰ ਆ ਨਹੀਂ ਕਿ 2 ਬੰਦਿਆਂ ਦੇ ਮਗਰ ਲੱਗ ਕੇ 3 ਦੇ ਮਤਲਬ ਪੂਰੇ ਇੰਡੀਆ ਨੂੰ ਮਤਲਬ ਕਿ ਜੀ ਇੰਡੀਆ ਨੇ ਆਹ ਕੀਤਾ, ਇੰਡੀਆ ਨੇ ਉਹ ਕੀਤਾ। ਠੀਕ ਹੈ, ਪਹਿਲਾਂ ਦੇਖ ਤਾਂ ਲੈਣ, ਚੈੱਕ ਤਾਂ ਕਰ ਲੈਣ ਪਹਿਲਾਂ। ਅਟਵਾਲ ਸਾਹਿਬ, ਤੁਸੀਂ ਕਿਹਾ ਕਿ ਬਹੁਤ ਸਾਰੇ ਪਾਕਿਸਤਾਨੀ ਤੁਹਾਡੇ ਵਾਕਫ ਹੈ, ਤੁਹਾਡੇ ਦੋਸਤ ਹੈ ਔਰ ਤੁਹਾਡੇ ਨਾਲ ਚੰਗੇ ਰਿਸ਼ਤੇ ਆ ਉਹਨਾਂ ਦੇ, ਉਹ ਕਦੀ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਦੇਖਦੇ ਕਿ ਉਹ ਤੁਹਾਨੂੰ ਕਦੀ ਨਹੀਂ ਕਹਿੰਦੇ ਕਿ ਕਿਤੇ ਤੁਸੀਂ ਨਾ ਭਰਦੇ ਏਜੰਟ ਹੋਵੋ? ਦੇਖੋ ਜੀ, ਆਪਣੀ ਖੁੱਲੀ ਕਿਤਾਬ ਆ। ਠੀਕ ਹੈ, ਮੈਂ ਇੱਥੇ ਤੁਹਾਨੂੰ ਦੱਸਿਆ 16 ਸਾਲਾਂ ਦਾ ਆਇਆ, ਕੰਮ ਕੀਤਾ, ਆਪਣਾ ਵਿਆਹ ਕੀਤਾ, ਆਪਣੇ ਮੁੰਡੇ 2 ਸੀ ਉਹਨਾਂ ਦੇ ਵਿਆਹ ਕੀਤੇ, ਸਭ ਕੁਝ ਕੀਤਾ। ਠੀਕ ਹੈ ਕਿ ਨਹੀਂ? ਨਾ ਤਾਂ ਮੇਰੇ ਕੋਲ ਹੈਗਾ ਕਿ ਮਤਲਬ ਇੱਥੇ ਮਿਲੀਅਨਸ ਡਾਲਰ ਮੈਂ ਮਤਲਬ ਬਣਾ ਰਿਹਾ ਜਾਂ ਤਾਂ ਮੈਂ ਹੋਵਾਂ ਕਰਦਾ ਹੋਵਾਂ, ਉਹ ਚੀਜ਼ ਤਾਂ ਮੇਰੇ ਹੈ ਨਹੀਂ। ਠੀਕ ਹੈ ਕਿ ਨਹੀਂ? ਹੁਣ ਮੈਂ ਰਿਟਾਇਰ ਹਾਂ। ਠੀਕ ਹੈ, ਪੈਨਸ਼ਨ ਮਿਲਦੀ ਆ, ਰੋਟੀ ਖਾਂਦੇ ਆ, ਉਹ ਇੱਥੇ ਵੀ ਮਿਲ ਜਾਣੀ ਆ, ਇੰਡੀਆ ਵੀ ਮਿਲ ਜਾਣੀ ਹੈ। ਤੁਹਾਨੂੰ ਡਰ ਨਹੀਂ ਲੱਗਦਾ ਕਿ ਤੁਸੀਂ ਇਸ ਜਿਹੜੀ ਇਹ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਆ, ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਇਹਦੇ ਬਾਰੇ ਗੱਲ ਕਰਾਂਗੇ ਤਾਂ ਕਿਤੇ ਸਾਡੇ ਖਿਲਾਫ ਪ੍ਰੋਟੈਸਟ ਨਾ ਹੋ ਜਾਣ ਜਾਂ ਸਾਡੇ 'ਤੇ ਕੋਈ ਹਮਲਾ ਨਾ ਹੋ ਜਾਏ, ਕਿਉਂਕਿ ਕਈ ਐਸੇ ਵਿੱਚ ਅਨਸਰ ਹੁੰਦੇ ਆ ਜਿਹੜੇ ਇਹ ਗੱਲ ਕਰਦੇ ਆ ਕਿ ਭਾਈ ਇਹ ਗੱਲ ਨਾ ਕਰੋ, ਤੁਹਾਡੇ 'ਤੇ ਅਟੈਕ ਹੋ ਸਕਦਾ। ਕਈ ਵਾਰੀ ਸਾਨੂੰ ਵੀ ਇਹ ਕਿਹਾ ਜਾਂਦਾ ਕਿ ਤੁਸੀਂ ਜਦੋਂ ਪ੍ਰੋਗਰਾਮ ਕਰਦੇ ਹੋ, ਮੈਂ ਰੇਡੀਓ 'ਤੇ ਵੀ ਸੀ, ਇਨਫੈਕਟ ਇੱਕ ਜਗ੍ਹਾ 'ਤੇ ਤਾਂ ਮੈਂ ਤਾਰਾ ਸਿੰਘ ਹੇਰ ਹੋਣਾ ਦੀ ਗੱਲ ਕੀਤੀ, ਮੈਂ ਕਿਹਾ ਜੀ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ ਜਿਹੜੇ ਮੀਡੀਆ ਦੇ ਨਾਲ ਜੁੜੇ ਹੋਏ ਸੀ। ਤਾਂ ਉਹ ਇੱਕ ਰੇਡੀਓ ਦਾ ਮਾਲਕ ਇਹ ਕਹਿੰਦਾ ਸੀ ਕਿ ਕਿਉਂਕਿ ਉਹ ਬੋਲਦਾ ਸੀ ਇਸ ਕਰਕੇ ਉਹਨੂੰ ਮਾਰ ਦਿੱਤਾ। ਸੋ ਕਈ ਵਾਰੀ ਇਹ ਕਿਹਾ ਜਾਂਦਾ। ਸੋ ਤੁਸੀਂ ਬੋਲਦੇ ਹੋ, ਤੁਹਾਨੂੰ ਇਹ ਡਰ ਨਹੀਂ ਲੱਗਦਾ? ਮੈਨੂੰ ਕੋਈ ਡਰ ਨਹੀਂ ਲੱਗਦਾ। ਤੁਹਾਨੂੰ ਕੋਈ ਧਮਕੀ ਆਈ? ਬਹੁਤ ਮੇਰਾ ਕੀ ਕਹਿੰਦੇ ਆ? ਜੋ ਉਹਨਾਂ ਨੇ ਕਹਿਣਾ ਉਹ ਕਹਿੰਦੇ ਆ, ਉਹਨਾਂ ਦਾ ਜਵਾਬ ਮੈਂ ਉਸੇ ਟਾਈਮ ਦੇ ਦਿੰਦਾ ਉਹਨਾਂ ਨੂੰ। ਪੁਲਿਸ ਨੂੰ ਇਨਵੋਲਵ ਕਰਦੇ? ਨੋ, ਮੈਂ ਨਹੀਂ ਪੁਲਿਸ ਨੂੰ ਇਨਵੋਲਵ ਕਰਦਾ। ਉਹਦਾ ਕਾਰਨ ਕੀ ਹੈ? ਤੁਹਾਨੂੰ ਪਤਾ ਕਿ ਹੈ, ਤੁਹਾਨੂੰ ਯਕੀਨ ਹੈ ਕਿ ਪੁਲਿਸ ਨੇ ਕੰਮ ਨਹੀਂ ਕਰਨਾ ਜਾਂ ਕਿ ਤੁਹਾਨੂੰ ਪੁਲਿਸ 'ਤੇ ਯਕੀਨ? ਪੁਲਿਸ ਵਾਲੇ ਕਿਆ ਕਹਿਣਗੇ ਕਿ ਤੁਸੀਂ ਜੀ ਪਹਿਲਾਂ ਹੋਇਆ ਕਿ ਪੁਲਿਸ ਵਾਲੇ ਕੀ ਕਹਿਣਗੇ, ਤੁਸੀਂ ਨੰਬਰ ਚੇਂਜ ਕਰ ਲਓ, ਤੁਸੀਂ ਅਨਨੋਨ ਨੰਬਰ ਨਾ ਚੱਕੋ। ਉਹ ਸਾਲੇ ਦਾ ਅਨਨੋਨ ਦਾ ਨੰਬਰ ਆਪ ਫੋਨ ਕਰਦੇ ਆ। ਜਦੋਂ ਵੀ ਕਿਸੇ IAS ਏਜੰਟ ਜਿਹੜੇ ਪਾਕਿਸਤਾਨੀ ਆ ਉਹਨਾਂ ਨਾਲ ਕੋਈ ਗੱਲਬਾਤ ਹੁੰਦੀ ਨਾ, ਉਹ ਫੋਨ ਕਰਦੇ ਆ, ਅਤੇ ਪੁਲਿਸ ਵਾਲੇ ਫੋਨ ਕਰਦੇ ਆ, ਅਤੇ ਮੈਂ ਉਹਨਾਂ ਨੂੰ ਜੱਫਾ ਚੱਕ ਲਿਆ, ਅਤੇ ਉਹ ਫਿਰ ਨਾਂ ਲੈਣਗੇ ਫਲਾਨੇ ਬੰਦੇ ਦੇ ਕਹੇ 'ਤੇ ਅਸੀਂ ਤੈਨੂੰ ਫੋਨ ਕਰ ਰਹੇ ਹਾਂ। ਠੀਕ ਹੈ, ਅਤੇ ਸੋ ਪੁਲਿਸ ਜਿਹੜੀ ਉਹ ਅਨਨੋਨ ਨੰਬਰ ਤੋਂ ਨੰਬਰ ਕਰਦੀ ਹੈ ਅਤੇ ਕਹਿੰਦੇ ਕਿ ਅਨਨੋਨ ਨੰਬਰ ਨਾ ਚੁੱਕੋ। ਹਾਂ, ਅਤੇ ਫਿਰ ਮੈਂ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਫਿਰ ਜੇ ਪੁਲਿਸ 'ਤੇ ਯਕੀਨ ਨਹੀਂ ਤਾਂ ਤੁਸੀਂ ਕਿੱਦਾਂ ਆਪਣੀ ਸੇਫਟੀ ਦਾ, ਸਿਕਿਉਰਿਟੀ ਦਾ ਖਿਆਲ ਰੱਖਦੇ ਹੋ? ਅਤੇ ਇਸ ਕਰਕੇ ਤੁਹਾਡੀ ਗੱਲ ਹੈ, ਜੋ ਤੁਹਾਡੀ ਗੱਲ ਦਾ ਆਨਸਰ ਦਿੱਤਾ ਕਿ ਜੋ ਮੈਨੂੰ ਡਰੇ ਹੀ ਨਹੀਂ ਅਤੇ ਮੈਂ ਪੁਲਿਸ ਕੋਲ ਕਿਉਂ ਜਾਵਾਂ? ਤੁਹਾਡੀ ਵਾਈਫ ਨੇ ਤੁਹਾਨੂੰ ਰੋਕਦੇ ਕਿ ਨਾ ਕਰੋ ਇੱਦਾਂ, ਕੀ ਲੋੜ ਹੈ? ਦੇਖੋ, ਉਹਦਾ ਹਰੇਕ ਫੈਮਿਲੀ ਦੇ ਵਿੱਚ ਵਾਈਫ ਦਾ ਕਹਿੰਦੀ ਜਾਂਦੀਆਂ ਰਹੀ, ਤਾਂ ਦਾ ਮਤਲਬ ਆਹ ਥੋੜ੍ਹੀ ਹੈ ਕਿ ਤੁਸੀਂ ਹੈ ਨਾ। ਦੇਖੋ ਭਰਾਵਾ, ਇੱਕ ਦਿਨ ਤਾਂ ਮਰਨਾ ਹੀ ਮਰਨਾ। ਠੀਕ ਹੈ ਕਿ ਨਹੀਂ? ਜਿਹਨੇ ਕਰਨਾ ਜਿੱਥੇ ਮਰਜ਼ੀ ਸੱਦ ਲਓ, 24 ਘੰਟੇ ਮੈਂ ਪਹਿਲਾਂ ਮੈਂ ਆ ਜਾਊਂਗਾ। ਤੁਹਾਡੇ ਹਜੇ ਵੀ ਉਹ ਜਿਹੜੇ ਪੁਰਾਣੇ ਜਿਨ੍ਹਾਂ ਨੇ ਤੁਹਾਨੂੰ ਜੋੜਿਆ ਜਾਂ ਜਿਹੜੇ ਅੱਜ ਦੇ ਖਾਲਿਸਤਾਨ ਦੀ ਇਸ ਮੁਹਿੰਮ ਨੂੰ ਚਲਾਉਣ ਦੀ ਗੱਲ ਕਰਦੇ, ਉਹਨਾਂ ਨਾਲ ਤੁਹਾਡੇ ਅੱਜ ਵੀ ਤਾਲੁਕ ਹੈ? ਨਹੀਂ, ਮੇਰੇ ਤਾਲੁਕਾਤ ਹੈ ਨਹੀਂ ਉਹਨਾਂ ਨਾਲ। ਹਾਂ, ਸਭ ਕਦੇ ਸਤਿ ਸ੍ਰੀ ਅਕਾਲ ਹੋ ਗਈ, ਅਤੇ ਇਸ ਤੋਂ ਵੱਧ ਨਹੀਂ। ਅੱਛਾ, ਜਿਹੜੇ ਤੁਸੀਂ ਕਹਿੰਦੇ ਹੋ ਕਿ ਲੋਕ ਪਿੱਛੇ ਰਹਿੰਦੇ ਹੈ, ਅੱਗੇ ਨਹੀਂ ਆਉਂਦੇ, ਉਹਨਾਂ ਦੀ ਅਸੀਂ ਜੇ ਗੱਲ ਕਰੀਏ ਉਹ ਅਲੱਗ ਹੈ, ਲੇਕਿਨ ਅੱਜ ਕੱਲ੍ਹ ਜਿਹੜੇ ਕੁਝ ਨਾਮ ਅੱਗੇ ਆ ਰਹੇ, ਜਿਵੇਂ ਅਮਰੀਕਾ ਤੋਂ ਜਿਹੜੀ ਸਿਕਸ ਫॉर ਜਸਟਿਸ ਹੈ, ਉਹਦੇ ਗੁਰਪਤਵੰਤ ਸਿੰਘ ਪੰਨੂ ਹੈ, ਉਹ ਇਸ ਵੇਲੇ ਅੱਗੇ ਚੱਲ ਰਹੇ ਆ। ਇੱਥੇ ਵੀ 2-3 ਨਾਮ ਇੱਦਾਂ ਦੇ ਹੈ ਜਿਹੜੇ ਅੱਗੇ ਚੱਲ ਰਹੇ ਆ। ਕੀ ਇਹ ਸਹੀ ਮੁਹਿੰਮ ਲੈ ਕੇ ਚੱਲ ਰਹੇ ਆ ਖਾਲਿਸਤਾਨ ਨੂੰ ਪਾਉਣ ਵਾਲੀ, ਜਾਂ ਉਹ ਜਿਹੜੇ ਪਿੱਛੇ ਬੰਦੇ ਸੀ ਉਹ ਅਜੇ ਵੀ ਇਹਨਾਂ ਨੂੰ ਚਲਾ ਰਹੇ ਆ? ਨਹੀਂ, ਕਿ ਤੁਸੀਂ ਪੰਨੂ ਦਾ ਮਕਸਦ ਥੋੜ੍ਹੀ ਹੈ ਖਾਲਿਸਤਾਨ ਦਾ। ਉਹ ਕਹਿ ਰਿਹਾ ਖਾਲਿਸਤਾਨ, ਕਿਉਂਕਿ ਉਹਦੀ ਬਿਜ਼ਨਸ ਉਹੀ ਹੈ। ਦੇਖੋ, ਉਹਨਾਂ ਨੇ ਤਾਂ ਖੈਰ ਖੁੱਲ੍ਹ ਕੇ ਸਟੂਡੈਂਟਾਂ ਨੂੰ ਉਹਨੇ ਕਿੰਨਾ ਪੈਸਾ ਬਣਾਇਆ। ਠੀਕ ਹੈ, ਔਰ
ਬਾਕੀ ਜਿਹੜੀ ਤੁਹਾਨੂੰ ਪਤਾ ਜਿਹੜੇ IAS ਵਾਲੇ ਆ ਜਾਂ ਜੋ ਵੀ ਕਰਦੇ ਆ, ਆਪਾਂ ਨੂੰ ਕਹਿੰਦਾ ਫਿਰ ਨੱਠੇ ਜਾਂਦੇ ਵਕੀਲਾਂ ਕੋਲ। ਹੁਣ ਮੈਂ ਇੱਥੇ ਕੋਈ ਗੱਲ ਕਹਿ ਦਊਂਗਾ, ਫਟ ਉਹਨਾਂ ਨੇ ਜਾਣਾ ਕਿ ਹਾਂ ਜੀ ਅਸੀਂ ਇਹਨੂੰ ਸੂਹ ਕਰਨਾ, ਡੈਫਾਮੇਸ਼ਨ ਦਾ ਕੇਸ ਪਾਉਣਗੇ। ਠੀਕ ਹੈ, ਇਹਨਾਂ ਦਾ ਕੋਈ ਖਾਲਿਸਤਾਨਾ ਮਕਸਦ ਨਹੀਂ ਹੈਗਾ। ਕੋਈ ਖਾਲਿਸਤਾਨ ਨਾ ਕੋਈ ਚਾਹੁੰਦਾ ਹੈ ਇੰਡੀਆ 'ਚ, ਤੇ ਨਾ ਕੋਈ ਚਾਹੁੰਦਾ ਇੱਥੇ। ਆ ਜਿਹੜਾ ਥੋੜ੍ਹਾ ਬਹੁਤ ਹੈਗਾ, ਆ ਜਿਹੜਾ ਪ੍ਰਾਪੋਗੰਡਾ ਹੈਗਾ ਆ, ਹੁਣ ਤੁਸੀਂ ਦੇਖੋ ਆ ਪਾਕਿਸਤਾਨ ਦੀ 2-3 ਦਿਨ ਹੀ ਲੜਾਈ ਹੋ ਕੇ ਹਟ ਗਈ। ਹੁਣ ਕਿੰਨੇ ਜਸੂਸ ਫੜੇ ਗਏ ਆ ਭਾਰਤ ਦੇ ਵਿੱਚੋਂ? ਭਾਰਤ ਦੇ ਵਿੱਚੋਂ ਇੱਦਾਂ ਹੀ ਇੱਥੇ ਬੈਠੇ ਆ। ਇੱਥੇ ਘੱਟੋ ਘੱਟ 58 ISI ਦੇ ਮੈਂਬਰ ਆ ਸਾਡੀ ਸਮਝ ਨਾਲ, ਔਰ ਉਹ ਵੀ ਇਨਸਾਈਡ ਰਿਪੋਰਟ ਆ ਜਿਹੜੀ ਦੱਸੀ ਗੱਲ। ਤੁਸੀਂ ਜਦੋਂ ਪੰਜਾਬ ਜਾਂਦੇ ਹੋ ਤੁਹਾਨੂੰ ਕਿਹੋ ਜਿਹਾ ਮਾਹੌਲ ਲੱਗਦਾ ਉੱਥੇ? ਬਹੁਤ ਸੋਹਣਾ, ਕੋਈ ਹੈਡੇਕ ਨਹੀਂ, ਕੋਈ ਸਟ੍ਰੈਸ ਨਹੀਂ। ਤੁਹਾਨੂੰ ਰੋਕਿਆ ਜਾਂਦਾ ਉੱਥੇ ਨਾ? ਮੈਨੂੰ ਕਿਹਨੇ ਕਿਸੇ ਪੁਲਿਸ ਵੱਲੋਂ ਜਾਂ ਕਿਸੇ ਵੱਲੋਂ ਕਿ ਤੁਸੀਂ ਖਾਲਿਸਤਾਨ ਮੁਹਿੰਮ ਨਾਲ ਜੁੜੇ ਸੀ ਪਹਿਲਾਂ? ਉਹ ਦੇਖੋ ਜੀ, ਜਦੋਂ ਜੁੜੇ ਸੀ ਉਦੋਂ ਵੀ ਅਸੀਂ ਕਿਹਾ ਕਿ ਜੁੜੇ ਆ। ਜਦੋਂ ਨਿਕਲੇ ਆ ਸਾਨੂੰ ਅਸਲੀਅਤ ਪਤਾ ਲੱਗ ਗਿਆ ਇਹਨਾਂ ਬੰਦਿਆਂ ਦੀ, ਤੇ ਅਸੀਂ ਪਿੱਛੇ ਹਟ ਗਏ। ਉਹ ਵੀ ਜਿਹੜੇ ਖਾਲਿਸਤਾਨੀ ਲੀਡਰ ਉਹ ਵੀ ਜਾਂਦੇ ਆ, ਉਹ ਵੀ ਉੱਥੇ ਹੀ ਹੁੰਦੇ ਆ। ਅੱਜ ਜਿਹੜੇ ਯੰਗਸਟਰਸ ਲੱਗੇ ਹੋਏ ਇਸ ਪਾਸੇ, ਕਈਆਂ ਨੂੰ ਤਾਂ ਸ਼ਾਇਦ ਕਈ ਹਿਸਟਰੀ ਜਿਹੜੀ ਉਹ ਕੇਵਲ ਜੋ ਦੱਸਿਆ ਗਿਆ ਉਹਦੇ 'ਤੇ ਬਿਲੀਵ ਕਰਦੇ ਆ, ਲੇਕਿਨ ਜਿਹੜੇ ਯੰਗਸਟਰ ਅੱਜ ਜੁੜੇ ਹੋਏ ਆ ਉਹ ਤਾਂ ਇੱਕ ਮੇਰੇ ਖਿਆਲ ਦੇ ਨਾਲ ਉਹ ਤਾਂ ਆਪਣੇ ਮਨੋਂ ਇਹੀ ਸੋਚ ਕੇ ਲੱਗੇ ਕਿ ਹਾਂ ਸਾਨੂੰ ਖਾਲਿਸਤਾਨ ਚਾਹੀਦਾ। ਦੇਖੋ ਜੀ, ਜਦੋਂ ਅਸੀਂ ਸ਼ੁਰੂ ਹੋਏ ਸੀ ਅਸੀਂ ਵੀ ਆ ਸਕਿਆ ਕਿ ਅਸੀਂ ਸਿੱਖ ਕੌਮ ਲਈ ਜਾਂ ਸਿੱਖ ਲਈ ਜੋ ਹਰਿਮੰਦਰ ਸਾਹਿਬ ਹੋਇਆ ਉਹਦੇ ਲਈ ਸਾਡਾ ਸਭ ਹਰੇਕ ਬੰਦੇ ਦਾ ਦਿਲ ਦੁਖੀ ਹੋਇਆ। ਠੀਕ ਹੈ, ਪਰ ਅਸਲੀਅਤ ਕੁਛ ਹੋ ਰਿਹਾ, ਅਸਲੀਅਤ ਕੁਛ ਹੋ ਰਿਹਾ। ਇਹਨਾਂ ਦੇ ਕੋਈ ਖਾਲਿਸਤਾਨ ਦੇ ਨਹੀਂ ਹੈਗਾ ਗੱਲ। ਇਹਨਾਂ ਨੂੰ ਸਿਰਫ ਆਪਣਾ ਪੈਸਾ ਬਣਾਉਣਾ ਤੇ ਆਪਣਾ ਜੋ ਵੀ ਹੈਗਾ ਉਹ ਕਰਦੇ ਆ। ਠੀਕ ਹੈ, ਹੁਣ ਇੱਥੇ ਆ ਬੈਠੇ ਆ ਪ੍ਰੋਪੋਗੰਡਾ ਕਰਦੇ ਆ, ਫਲਾਨਾ ਜੀ ਆਹ ਕਰ ਦਿੱਤਾ, ਫਲਾਨੇ ਨੇ ਉਹ ਕਰ ਦਿੱਤਾ। ਹੁਣ ਆਹ ਜਿਹੜੇ ਹਰਦੀਪ ਨਿੱਜਰ ਬਾਰੇ ਆ ਕਿ ਅੱਜ ਇੰਡੀਆ ਗਵਰਨਮੈਂਟ ਨੇ ਕਹਤਾ, ਉਹ ਜਿਹੜੇ 4 ਫੜੇ ਗਏ ਆ, ਪਹਿਲਾਂ ਤਾਂ ਦੇਖ ਲਓ ਕਿ ਕੋਰਟ ਦੇ ਵਿੱਚ ਕੀ ਨਿਕਲਦਾ ਤੇ ਲਿੰਕ ਕੀ ਆ। ਹੁਣ ਕਿਸੇ ਨੂੰ ਕਹਿੰਦੇ ਨੇ ਆਹ ਡਰੱਗ ਕਰਦਾ, ਤੁਸੀਂ ਆਹ ਦੇਖੋ, ਮਤਲਬ ਗਵਰਨਮੈਂਟ ਨੂੰ ਚਾਹੀਦਾ ਕਿ ਜਿਹੜੇ ਰੈਵਨਿਊ ਕੈਨੇਡਾ ਵਾਲੇ ਆ ਉਹ ਚੈੱਕ ਕਰਨ ਕਿ ਪੈਸਾ ਕਿੱਥੋਂ ਆਇਆ, ਕੀ ਪਤਾ ਕਰ ਰਹੇ ਹੋ, ਕਿੰਨੀਆਂ ਪ੍ਰਾਪਰਟੀਆਂ, ਕਿੰਨਾ ਕੁਛ ਬਣਾਇਆ, ਕਿੱਥੋਂ ਆ ਗਿਆ। ਠੀਕ ਹੈ, ਪਰ ਜਿਹੜੀ ਆਮ ਜਨਤਾ ਹੈ, ਜਿਹੜੇ ਆਮ ਪਹਿਲਾਂ ਦਾ ਹੁਣ ਜਿਹੜੇ ਸਟੂਡੈਂਟ ਜਦੋਂ ਸ਼ੁਰੂ ਹੋਏ ਆ ਉਹਨਾਂ ਨੇ ਕਾਫੀ ਕੰਮ ਚੱਕ ਦਿੱਤਾ ਕਿ PR ਦੇ ਲਾਲਚ। ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਉਹ ਫੋਟੋਆਂ ਖਿਚਾਉਂਦੇ ਸੀ ਜਾ ਕੇ ਮੂਹਰੇ ਚੱਕੀ ਜਾਂਦੇ ਝੰਡੇ। ਪਰ ਦੇਖੋ ਆਪਾਂ ਤਾਂ ਕਹਿੰਦੇ ਆ ਕਿ ਤੁਸੀਂ ਆਪਣਾ ਆਏ ਆ, ਕੰਮ ਕਰੋ, ਰੋਟੀ ਪਾਣੀ ਆਪਣਾ ਛਕੋ, ਜੋ ਵੀ ਕੰਮ ਕਰਨਾ ਕਰੋ। ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਜਦੋਂ ਬੰਦਾ ਫਸਦਾ ਆ ਕੋਈ ਖੜਦਾ ਨਹੀਂ। ਇਹਨਾਂ ਨੂੰ ਮਤਲਬ ਉਨਾ ਚਿਰ ਹੈ ਜਿੰਨਾ ਚਿਰ ਇਹਨਾਂ ਦੇ ਨਾਲ ਤੁਸੀਂ ਝੰਡਾ ਚੱਕ ਕੇ ਖੜਦੇ ਆ, ਹੋਰ ਕੁਛ ਨਹੀਂ। ਦੇਖੋ ਕੈਨੇਡਾ 'ਚ ਇੱਕ ਖੂਬਸੂਰਤੀ ਇਹ ਹੈ ਕਿ ਤੁਹਾਡੇ ਕੋਲ ਰਾਈਟ, ਇਹ ਅਧਿਕਾਰ ਹੈਗਾ ਕਿ ਤੁਸੀਂ ਬੋਲ ਸਕੋ, ਆਪਣੀ ਗੱਲ ਰੱਖ ਸਕੋ, ਔਰ ਇਹ ਇੱਕ ਹੋਣਾ ਚਾਹੀਦਾ। ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ ਤਾਂ ਮੇਰੇ ਖਿਆਲ ਨਾਲ ਉਹਦਾ ਅਧਿਕਾਰ ਹੈ, ਉਹ ਗੱਲ ਕਰ ਸਕਦਾ ਕਿ ਅਸੀਂ ਖਾਲਿਸਤਾਨ ਦੀ ਡਿਮਾਂਡ ਕਰਦੇ ਹਾਂ। ਪਰ ਜਦੋਂ ਤੁਸੀਂ ਪੰਜਾਬ 'ਚ ਜਾਂਦੇ ਹੋ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕ ਖਾਲਿਸਤਾਨ ਦੀ ਡਿਮਾਂਡ ਕਰ ਰਹੇ ਆ? ਦੇਖੋ ਜੀ, ਮੈਨੂੰ 4-5 ਸਾਲ ਹੋ ਗਏ, ਮੋਸਟਲਾ 8-10 ਮਹੀਨੇ ਸਾਲ 'ਚ ਉੱਥੇ ਹੀ ਗੁਜ਼ਾਰਦਾ। ਉੱਥੇ ਕਦੇ ਨਹੀਂ ਸੁਣਿਆ, ਕਦੇ ਨਹੀਂ ਸੁਣਿਆ। ਹਾਂ, ਜਿਹੜੇ ਇੱਥੋਂ ਬੈਠੇ ਜਾਂ ਜਿਹੜੇ ਭਾਈ ਸਾਹਿਬ ਦਾ ਤੁਸੀਂ ਨਾਂ ਲਿਆ, ਪੈਸੇ ਘੱਲ ਕੇ 2-4 ਜਿਨ੍ਹਾਂ ਵਿਚਾਰੇ ਗਰੀਬਾਂ ਨੂੰ ਨਹੀਂ ਹੈਗਾ ਉਹਨਾਂ ਨੂੰ ਥੋੜ੍ਹਾ ਬਹੁਤ ਪੈਸਾ ਦੇ ਕੇ ਮੂਹਰੇ ਝੰਡਾ ਚੁਕਾ ਦਿਓ, ਗੱਲ ਉਹ ਗੱਲ ਵੱਖਰੀ ਹੈ। ਤੇ ਆਮ ਜਨਤਾ ਪਿੰਡਾਂ ਚਲੇ ਜਾਓ, ਕੋਈ ਨਹੀਂ ਚਾਹੁੰਦਾ। ਉਹ ਸਾਰੇ ਕਹਿੰਦੇ ਕਿ ਅਸੀਂ ਤਾਂ ਉੱਥੋਂ ਹੀ ਅਸੀਂ ਦੇਖੋ ਸਾਡੇ ਗੁਰੂ ਸਾਹਿਬ ਕਿੱਥੇ ਜੰਮੇ ਆ। ਗੁਰੂ ਨਾਨਕ ਦੇਵ ਦਾ ਜਨਮ ਕਿੱਥੇ ਹੋਇਆ, ਗੁਰੂ ਗੋਬਿੰਦ ਸਿੰਘ ਦਾ ਜਨਮ ਕਿੱਥੇ ਹੋਇਆ। ਪਹਿਲਾਂ ਤਾਂ ਸਾਡਾ ਜਿੰਨਾ ਵੀ ਪੰਜਾ ਸਾਹਿਬ ਵਗੈਰਾ ਕਰਤਾਰਪੁਰ ਲਾਂਘਾ ਉਹ ਉੱਧਰ ਰਹਿ ਗਿਆ। ਠੀਕ ਹੈ, ਹੁਣ ਹਜ਼ੂਰ ਸਾਹਿਬ ਆ, ਪਟਨਾ ਸਾਹਿਬ ਜਿੱਥੇ ਗੁਰੂ ਸਾਹਿਬ ਹੈ, ਉਹ ਵੀ ਤੁਸੀਂ ਛੱਡ ਕੇ ਬਣ। ਸੋਚਣ ਵਾਲੀ ਗੱਲ ਹੈ। ਅਸੀਂ ਹੈ ਕੌਣ, ਕਿੱਥੋਂ ਆਏ ਹਾਂ, ਸਾਡੇ ਗੁਰੂ ਸਾਹਿਬ ਕਿੱਥੇ ਸੀ, ਉਹਨਾਂ ਦੇ ਮਾਂ ਪਿਓ ਕੌਣ ਸੀ। ਥੋੜ੍ਹੀ ਜਿਹੀ ਬਰੀਕੀ ਨਾਲ ਸੋਚੋ ਕਦੇ ਬਹਿ ਕੇ ਕਿ ਤੁਸੀਂ ਖਾਲਿਸਤਾਨ ਲੈਣਾ, ਤੁਸੀਂ ਕਿਉਂ ਨਹੀਂ ਇੱਦਾਂ ਕਰਦੇ। ਜਾਓ ਉੱਥੇ ਇਕੱਠੇ ਹੋ, ਪਾਰਟੀ ਬਣਾਓ, ਇਲੈਕਸ਼ਨ ਲੜੋ। ਇੱਥੇ ਕੁਬੈਕ 'ਚ ਵੀ ਤਾਂ ਹੈਗਾ ਹੀ ਆ, ਉਹ ਵੀ ਕਹਿੰਦੇ ਕੁਬੈਕ ਲੈਣ। ਉਹ ਬਲਾਕਵਾ ਪਾਰਟੀ ਬਣੀ ਹੋ ਉਹਨਾਂ ਦੀ। ਠੀਕ ਹੈ, ਪਰ ਇਹ ਕਹਿੰਦੇ ਜੇ ਅਸੀਂ ਜਾਵਾਂਗੇ ਸਾਡੇ 'ਤੇ ਤਸ਼ੱਦਦ ਹੁੰਦੇ ਆ, ਸਾਡੇ 'ਤੇ ਕੇਸ ਪਾਏ ਜਾਣਗੇ ਝੂਠੇ।
ਝੂਠ ਹੈ ਕਿ ਦੇਖੋ ਕਿ ਤੁਹਾਡੇ ਤੇ ਤੁਸੀਂ ਕੁਝ ਕੀਤਾ ਹੀ ਨਹੀਂ ਤਾਂ ਤੁਹਾਡੇ ਤੇ ਕੇਸ ਕਿੱਦਾਂ ਪਾਉਣਗੇ। ਹਾਂ ਕਿ ਤੁਸੀਂ ਕੋਈ ਗਲਤ ਕੰਮ ਕੀਤਾ ਹੈ ਤੇ ਫਿਰ ਤਾਂ ਹੋਣਾ ਹੀ ਆ। ਤੁਸੀਂ ਹੁਣ ਕਿਹਾ ਕਿ ਮੈਂ 8-10 ਮਹੀਨੇ ਉੱਥੇ ਰਹਿਣਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਕੀ ਕਰਦੇ ਹੋ ਤੁਸੀਂ ਉੱਥੇ? ਰਿਟਾਇਰਡ ਲਾਈਫ? ਮੈਂ ਰਿਟਾਇਰ ਲਾਈਫ ਹੈ। ਸਵੇਰ ਨੂੰ ਉੱਠੀ ਦਾ, ਦੇਖੀ ਦਾ, ਬ੍ਰੇਕਫਾਸਟ ਕੀਤਾ, ਅੱਜ ਕੀਤਾ ਅਨੰਦਪੁਰ ਸਾਹਿਬ ਜਾਣ ਨੂੰ ਜਾਂ ਜਿੱਥੇ ਵੀ ਗੁਰੂ ਘਰ ਜਾਣ ਨੂੰ, ਕਿਤੇ ਵੀ ਹੋਰ ਥਾਂ 'ਤੇ ਚੁੱਪ ਕਰਕੇ ਜਾਈਦਾ। ਕੋਈ ਸਟ੍ਰੈਸ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਜੇ ਸ਼ੂਗਰ ਵੀ ਡਾਊਨ, ਇੱਥੇ ਸ਼ੂਗਰ ਹਾਈ ਹੁੰਦੀ, ਉੱਥੇ ਸ਼ੂਗਰ ਡਾਊਨ ਹੁੰਦੀ ਹੈ। ਅੱਛਾ, ਤੁਸੀਂ ISI ਦਾ ਨਾਮ ਬਹੁਤ ਵਾਰੀ ਲਿਆ, ਮੈਂ ਦੁਬਾਰਾ ਤੁਹਾਡੇ ਕੋਲ ਕੁਝ ਸਵਾਲ ਜਿਹੜੇ ਰਹਿ ਗਏ ਉਹ ਪੁੱਛਣਾ ਚਾਹੁੰਦਾ। ਜੇ ਬਾਈ ਦੇ ਵਿੱਚ ਇੱਥੇ ਦੀ ਜਿਹੜੀ ਪਾਕਿਸਤਾਨ ਦੀ ਕੌਂਸੂਲੇਟ ਹੈ ਵੈਨਕੂਵਰ ਦੇ ਵਿੱਚ, ਜੇ ਉਹ ਤੁਹਾਡੇ ਨਾਲ ਅਪਰੋਚ ਕਰਨੇ ਆ, ਤੁਹਾਨੂੰ ਚੈਲੰਜ ਕਰਨ ਇਸ ਗੱਲ ਨੂੰ ਕਿ ਭਾਈ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਪਾਕਿਸਤਾਨ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਉਹ ਇੱਥੇ ਆਪਰੇਟ ਕਰ ਰਹੀ ਹੈ, ਇਹ ਤਾਂ ਜੀ ਗੱਲ ਗਲਤ ਹੈ, ਇਹ ਤਾਂ ਝੂਠ ਹੈ, ਤੁਸੀਂ ਉਹਨੂੰ ਕਿੱਦਾਂ ਕਾਊਂਟਰ ਕਰੋਗੇ? ਉਹ ਯਾਰ ਮੇਰੇ ਨਾਲ ਗੱਲ ਕਰ ਲੈਣ, ਮੈਂ ਦੱਸ ਦੂੰ। ਤੁਹਾਨੂੰ ਅੱਜ ਤੱਕ ਅਪਰੋਚ ਕੀਤਾ ਉਹਨਾਂ ਨੇ? ਨਹੀਂ। ਇੱਥੇ ਭਾਰਤ ਦੇ ਏਜੰਟ ਵੀ ਕੰਮ ਕਰ ਰਹੇ ਆ? ਹੋ ਸਕਦਾ, ਉਹਨਾਂ ਦੇ ਅਜੇ ਬਾਰੇ ਤੱਕ ਕਦਾ ਦੇਖਿਆ ਨਹੀਂ। ਉਹਨਾਂ ਦੇ ਬਾਰੇ ਕੋਈ ਨੌਲੇਜ ਨਹੀਂ? ਉਹ ਤਾਂ ਆਪਣੇ ਬੰਦੇ ਜਿਹੜੇ ਆ ਖਾਲਿਸਤਾਨੀ ਆ ਜਾਂ ਮਤਲਬ IAS ਦੇ ਮੈਂਬਰ ਆ ਇੱਥੇ, ਉਹ ਸਾਰਿਆਂ ਨੂੰ ਆਹੀ ਗੱਲ ਕਹਿੰਦੇ ਆ। ਹੁਣ ਮੇਰੇ ਤੁਸੀਂ ਹੁਣ ਮੈਂ ਸਿੱਧੀ ਗੱਲ ਕਰਦਾ, ਇੱਕ ਨਿਊਜ਼ ਪਾਕਿਸਤਾਨੀ ਯੂਟਿਊਬਰ ਨੇ ਮੇਰਾ ਟਿਕਟੋਕ 'ਤੇ ਬਣਾ ਕੇ ਪਾਇਆ ਕਿ ਜੋ ਰਾਤ ਦਾ ਏਜੰਟ ਆ ਉਹ ਜੀ ਇੰਡੀਆ ਗਵਰਨਮੈਂਟ ਦਾ ਏਜੰਟ ਆ। ਠੀਕ ਹੈ, ਪਰ ਉਹਦਾ ਮਤਲਬ ਆ ਥੋੜ੍ਹੀ ਕਿ ਮੈਂ ਹੈਗਾ। ਪਰ ਤੁਸੀਂ ਸਾਰਾ ਟਾਈਮ ਇੱਥੇ ਨਹੀਂ, ਮੈਂ ਆਈ ਅੰਡਰਸਟੈਂਡ, ਪਰ ਤੁਹਾਡੇ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਹੈ, ਹੋ ਸਕਦਾ ਉਹ ਲੋਕ ਵੀ ਇਹ ਕਹਿਣ ਕਿ ਅਸੀਂ ਨਹੀਂ ਜੀ ਹੈਗੇ। ਦਿਸ ਵਾਟ ਆਈ ਐਮ ਟਰਾਈਂਗ ਟੂ ਟੈਲ ਯੂ ਨਾ, ਕਿ ਇਹ ਕੇਵਲ ਅਜੇ ਐਲੀਗੇਸ਼ਨਸ ਦੇ ਵਿੱਚ ਗੱਲ ਹੈ। ਤਾਂ ਹੀ ਮੈਂ ਕਿਹਾ ਕਿ ਜੇ ਉਹ ਤੁਹਾਡੇ ਤੱਕ ਅਪਰੋਚ ਕਰਨ ਤਾਂ ਕੀ ਤੁਸੀਂ ਉਹਨਾਂ ਨੂੰ ਸਬੂਤ ਵਗੈਰਾ ਦੇ ਦਿਓਗੇ? ਬਿਲਕੁਲ ਦਊਂਗਾ ਜੀ। ਤੁਸੀਂ ਸਾਰਾ ਟਾਈਮ ਜਿੰਨੀ ਦੇਰ ਤੁਸੀਂ ਕੰਮ ਕੀਤਾ, ਇੱਥੇ ਜੌਬ ਕੀਤੀਆਂ, ਤੁਸੀਂ ਟੈਕਸ ਪੇਅਰ ਕੈਨੇਡਾ ਦੇ ਵਿੱਚ ਰਹੇ ਹੈ ਨਾ? ਬਿਲਕੁਲ, ਕੈਨੇਡਾ ਦੇ ਵਿੱਚ ਰਹੇ। ਬਿਲਕੁਲ। ਹੁਣ ਤੁਸੀਂ ਪੰਜਾਬ 'ਚ ਜਾਣਾ ਸ਼ੁਰੂ ਹੋਏ, ਤੁਹਾਨੂੰ ਕੀ ਫਰਕ ਲੱਗਦਾ ਹੈ ਜਦੋਂ ਤੁਸੀਂ ਇੱਥੋਂ ਜਾਂਦੇ ਹੋ ਪੰਜਾਬ 'ਚ? ਮੈਨੂੰ ਪੰਜਾਬ 'ਚ ਬਹੁਤ ਸੋਹਣਾ ਲੱਗਦਾ। ਮਤਲਬ ਆਮ ਸੋ ਹੈਪੀ ਉੱਥੇ। ਉੱਥੇ ਜਾਈਦਾ ਆਪਣਾ, ਤੁਸੀਂ ਦੇਖੋ ਇੱਥੇ 50 ਸਬਜ਼ੀਆਂ ਦੇ ਵਿੱਚ ਕੈਮੀਕਲ, ਉੱਥੇ ਆਰਗੈਨਿਕ ਫੂਡ ਮਿਲਦਾ, ਢੇਰ ਤੇ ਸਬਜ਼ੀਆਂ ਲਾਉਂਦੇ ਆ। ਤੁਹਾਡੇ ਖੇਤ ਖੂਤ ਹੈ ਉੱਥੇ ਜੀ? ਹੈਗੇ ਇੱਕ ਦੋ, ਪਰ ਮੇਰੇ ਨਹੀਂ, ਹੋਰ ਉੱਥੇ ਹੈਗੇ ਜਿਹੜੇ ਪਿੰਡ ਦੇ ਵਿੱਚ ਲਾਉਂਦੇ ਆ। ਉਹ ਸਬਜ਼ੀਆਂ ਵੇਚਦੇ ਆ ਕਿ ਵੀ ਆ ਜਾ ਤੋੜ ਕੇ ਤਾਜ਼ੀ ਦਿੰਦੇ ਆ, ਹੈ ਨਾ। ਸੋ ਹਰੇਕ ਚੀਜ਼ ਉੱਥੇ ਵਧੀਆ। ਤੁਹਾਨੂੰ ਜਦੋਂ ਪੁਰਾਣਾ ਸਮਾਂ ਯਾਦ ਕਰਦੇ ਹੋ, ਤੁਹਾਨੂੰ ਲੱਗਦਾ ਕਿ ਇਹ ਗਲਤੀਆਂ ਤੁਹਾਡੇ ਕੋਲ ਹੋਈਆਂ ਜਦੋਂ ਤੁਸੀਂ ਇਸ ਮੁਹਿੰਮ ਨਾਲ ਲੱਗ ਗਏ, ਜਾਂ ਤੁਸੀਂ ਇੱਦਾਂ ਦਾ ਮਤਲਬ ਕਿਸੇ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰਨੀ ਵੀ ਇੱਕ ਬੜੀ ਵੱਡੀ ਗੱਲ ਹੈ ਕਿ ਬਹੁਤ ਹਰ ਆਮ ਬੰਦੇ ਦੇ ਵੱਸ ਦੀ ਵੀ ਗੱਲ ਨਹੀਂ, ਕਿਸੇ ਦੇ ਮਗਰ ਲੱਗ ਕੇ ਵੀ ਜੇ ਕਰਨਾ ਹੋਵੇ ਤਾਂ ਤੁਹਾਨੂੰ ਅੱਜ ਇਹਨਾਂ ਚੀਜ਼ਾਂ 'ਤੇ ਅਫਸੋਸ ਜ਼ਾਹਰ ਹੁੰਦਾ? ਉਹਦਾ ਸਾਨੂੰ ਜਦੋਂ ਅਸਲੀਅਤ ਦਾ ਪਤਾ ਲੱਗਾ ਉਦੋਂ ਹੀ ਅਫਸੋਸ ਸੀ। ਕਿੱਦਾਂ ਨਹੀਂ ਹੋਊਗਾ ਅਫਸੋਸ ਕਿ ਹੁਣ ਤੁਸੀਂ ਕਿਸੇ ਨੇ ਹੱਥੇ ਦੇ ਜਾਂ ਕਿਸੇ ਮਤਲਬ ਕਰਦੇ ਆ ਬਗੈਰ ਮਤਲਬ ਤੋਂ, ਤੁਹਾਨੂੰ ਕੁਛ ਦੱਸਿਆ ਜਾਂਦਾ ਹੋਇਆ, ਨਿਕਲਦਾ ਕੁਛ ਹੋ ਰਿਹਾ। ਕਦੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦੇ ਉੱਤੇ ਤੁਸੀਂ ਅਟੈਕ ਕੀਤਾ? ਨਹੀਂ, ਉਹ ਪਰਸਨ ਜਿਹੜੀ ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਤੁਸੀਂ ਕਦੀ ਕਿਸੇ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਜਾਂ ਕਿਸੇ ਨੂੰ ਉਹਨਾਂ ਨੇ ਕਦੀ ਕੋਈ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ? ਨਹੀਂ, ਉਹਨਾਂ ਨੇ ਵੀ ਨਹੀਂ ਕੀਤੀ। ਕਿ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਯੰਗਸਟਰ ਇਸ ਵੇਲੇ, ਜੋ ਤੁਹਾਡੇ ਨਾਲ 28 ਸਾਲ ਦੀ ਉਮਰ 'ਚ ਹੋਇਆ? ਅਸੀਂ ਸਮਝ ਸਕਦੇ ਹਾਂ ਕਿ ਉਸ ਵੇਲੇ ਇਮੋਸ਼ਨ ਜਿਹੜੇ ਆ ਬਹੁਤ ਹਾਈ ਸੀ, ਇਸ ਕਰਕੇ ਕਿਉਂਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ, ਜਿਹਦਾ ਮੇਰੇ ਖਿਆਲ ਨਾਲ ਹਰ ਪੰਜਾਬੀ ਨੂੰ, ਹਰ ਇੱਕ ਸੇਨ ਮਾਈਂਡ ਨੂੰ, ਜਿਹੜਾ ਇੱਕ ਸਮਝਦਾਰ ਵਿਅਕਤੀ ਆ, ਉਹ ਮੰਨੇਗਾ ਕਿ ਇਹਨੂੰ ਟਾਲਿਆ ਜਾ ਸਕਦਾ ਸੀ। ਉੱਥੇ ਹਮਲਾ ਕਰਨ ਦੀ ਬਜਾਏ ਕੋਈ ਹੋਰ ਤਰੀਕਾ ਅਪਣਾਇਆ ਜਾਂਦਾ, ਜੇ ਕਰ ਸਕਦੀ ਸੀ ਉੱਥੋਂ ਦੀ ਸਰਕਾਰ। ਉਸ ਵੇਲੇ ਇਮੋਸ਼ਨਸ ਹਾਈ ਸੀ, ਉਸ ਵੇਲੇ ਮਾਹੌਲ ਕੁਛ ਹੋਰ ਸੀ। ਅੱਜ ਦਾ ਮਾਹੌਲ ਜੀਓ ਪੋਲੀਟਿਕਸ ਕਿਸੇ ਹੋਰ ਤਰੀਕੇ ਨਾਲ ਚੱਲ ਰਹੀ ਹੈ, ਲੇਕਿਨ ਅੱਜ ਦਾ ਜਿਹੜਾ ਯੂਥ ਹੈ, ਜੇਕਰ ਉਹ ਇਸ ਪਾਸੇ ਨੂੰ ਜਾਂਦਾ ਹੈ, ਜਾਂ ਤੁਸੀਂ ਆਪਣੀ ਐਕਸਪੀਰੀਅੰਸ ਤੋਂ ਜੋ ਕੁਝ ਤੁਸੀਂ ਗੇਨ ਕੀਤਾ, ਚਾਹੇ ਉਹ ਅਫਸੋਸ ਦੇ ਰੂਪ 'ਚ ਹੈ, ਚਾਹੇ ਉਹ ਤੁਸੀਂ ਆਪਣੇ ਤਮਗੇ ਸਮਝ ਕੇ ਉਹਨੂੰ ਮੰਨ ਲਓ ਕਿ ਜੀ ਅਸੀਂ ਤਾਂ ਬਦਲਾ ਲਿਆ, ਤੁਸੀਂ ਆਪਣੇ ਵੱਲੋਂ ਕੀ ਇੱਕ ਮੈਸੇਜ ਜਿਹੜਾ ਉਹ ਰੱਖਣਾ ਚਾਹੁੰਦੇ ਹੋ? ਮੈਂ ਤਾਂ ਯੰਗਸਟਰ ਨੂੰ ਆਹੀ ਕਹੂੰਗਾ ਕਿ ਤੁਸੀਂ ਆਪਣੇ ਜੋ ਵੀ ਕੰਮ ਕਰਦੇ ਆ, ਪੜ੍ਹਾਈ ਕਰਦੇ ਆ, ਲਿਖਾਈ ਕਰਦੇ ਆ, ਕੋਈ ਕੋਰਸ ਕਰਦੇ ਆ, ਕੁਛ ਵੀ ਕਰਦੇ ਆ, ਆਪਣਾ ਕਰੋ, ਆਪਣੀ ਚੰਗੀ ਜੌਬ 'ਤੇ ਲੱਗੋ, ਬਿਜ਼ਨਸ ਸ਼ੁਰੂ ਕਰੋ, ਜੋ ਵੀ ਤੁਸੀਂ ਕਰਨਾ ਚਾਹੁੰਦੇ ਕਰੋ। ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ।
ਇਹਨਾਂ ਦੇ ਵਿੱਚ ਹਮੇਸ਼ਾ ਜੋ ਸਾਡੇ ਨਾਲ ਹੋਇਆ ਕਰਕੇ ਅਸੀਂ ਬਲੈਕ ਲਿਸਟ ਹੋ ਗਏ। ਅਸੀਂ ਅਮਰੀਕਾ ਨਹੀਂ ਜਾ ਸਕਦੇ, ਮਤਲਬ ਸਾਰੇ ਪਾਸਿਆਂ ਤੋਂ। ਔਰ ਐਂਡ 'ਤੇ ਸਾਨੂੰ ਮਿਲਿਆ ਕਿ ਇੱਕ ਹੁੰਦਾ ਆ ਕਿ ਹਾਂ ਕੌਮ ਲਈ ਕਿ ਗੱਲ ਸਹੀ ਸੀ, ਅਸੀਂ ਕੀਤਾ ਹੁੰਦਾ, ਅਸੀਂ ਵੀ ਪ੍ਰਾਊਡ ਹਾਂ ਕਿ ਅਸੀਂ ਬਹੁਤ ਚੰਗਾ ਕੰਮ ਕੀਤਾ। ਠੀਕ ਹੈ, ਪਰ ਇਹਨਾਂ ਬੰਦਿਆਂ ਦੇ ਜਿਹੜੇ ਆਹ ਇੱਦਾਂ ਦੇ ਤੁਰੇ ਫਿਰਦੇ ਆ ਨਾ, ਇਹਨਾਂ ਦੇ ਚੱਕਰਾਂ 'ਚ ਨਾ ਪਾਓ, ਕਿਉਂਕਿ ਉਹਦੇ ਨਾਲ ਤੁਹਾਨੂੰ ਅਤੇ ਤੁਹਾਡੀ ਫੈਮਿਲੀ ਨੂੰ ਜ਼ਿਆਦਾ, ਤੁਹਾਡੇ ਬੱਚਿਆਂ ਨੂੰ, ਉਹਨਾਂ ਨੂੰ ਬਹੁਤ ਮਤਲਬ ਔਖਿਆਈ ਦੇ ਨਾਲ ਨਿਕਲਣਾ ਪੈਂਦਾ ਆ। ਅਤੇ ਜਿਹੜੇ ਹੈਗੇ ਆ ਕਰਾਉਣ ਵਾਲੇ, ਉਹਨਾਂ ਦਾ ਕੁਛ ਨਹੀਂ ਜਾਂਦਾ, ਉਹ ਤਾਂ ਚੁੱਪ ਕਰਕੇ ਤਮਾਸ਼ਾ ਦੇਖਦੇ ਆ। ਜਿੱਦਾਂ ਤੁਸੀਂ ਫਸ ਗਏ ਮੁੜ ਕੇ ਕੋਈ ਨਹੀਂ ਪੁੱਛਦਾ। ਠੀਕ ਹੈ, ਦੇਖੋ ਸਾਡੇ ਗੁਰੂਆਂ ਨੇ ਵੀ, ਹੁਣ ਤੁਸੀਂ ਗੁਰੂ ਤੇਗ ਬਹਾਦਰ ਦੀ ਗੱਲ ਕਰ ਲਓ, ਠੀਕ ਹੈ, ਗੁਰੂ ਸਾਹਿਬ ਦੀ ਗੋਬਿੰਦ ਦੀ ਕਰ ਲਓ, ਜਿੱਥੇ ਵੀ ਜਿਹੜੇ ਵੀ ਗੁਰੂ ਸੀ, ਉਹ ਐਜ਼ ਏ ਭਾਰਤੀ ਇੰਡੀਅਨ ਕਹਿ ਲਓ ਜਾਂ ਜੋ ਵੀ ਤੁਸੀਂ ਨਾਂ ਦੇਣਾ ਦੇ ਲਓ, ਹਿੰਦੁਸਤਾਨ ਕਹਿ ਲਓ, ਜੋ ਵੀ ਉਹਨਾਂ ਲਈ ਉਹਨਾਂ ਨੇ ਕੀਤਾ। ਠੀਕ ਹੈ, ਉਹਨਾਂ ਨੇ ਸਾਰੀ ਇਨਸਾਨੀਅਤ ਵਾਸਤੇ ਕੀਤਾ। ਉਹੀ ਇਨਸਾਨੀਅਤ ਹੈ। ਠੀਕ ਹੈ, ਆਹ ਜਿਹੜਾ ਕੰਮ ਹੈਗਾ ਆ, ਮਤਲਬ ਝੰਡੇ ਚੱਕ ਲਓ, ਨਾਰੇ ਲਵਾ, ਇਹਦੇ ਪਿੱਛੇ ਰਾਜਨੀਤੀ ਜ਼ਿਆਦਾ ਤੁਹਾਨੂੰ ਲੱਗਦਾ? ਰਾਜਨੀਤੀ ਜ਼ਿਆਦਾ, ਪੈਸਾ, ਅੱਜ ਕੱਲ੍ਹ ਦੁਨੀਆ ਪੈਸੇ ਕਰਕੇ ਆ, ਜਿੱਥੇ ਪੈਸਾ ਆਉਂਦਾ ਉੱਧਰ ਨੂੰ ਲੋਕ ਚਲੇ ਜਾਂਦੇ ਆ। ਹੁਣ ਜੋ ਪਾਕਿਸਤਾਨ ਕੰਮ ਕਰ ਰਿਹਾ, ਦੇਖੋ ਪਾਕਿਸਤਾਨ ਦਾ ਬੁਰਾ ਹਾਲ ਹੈ ਇਸ ਟਾਈਮ, ਰੋਟੀ ਆਟਾ ਉਹਨਾਂ ਕੋਲ ਨਹੀਂ ਮਤਲਬ ਖਾਣ ਨੂੰ, ਔਰ ਹਜੇ ਵੀ ਨਹੀਂ ਉਹ ਹਟ ਰਹੇ। ਹੁਣ ਦੇਖ ਲਓ ਜਿਹੜੇ 26 ਬੰਦੇ ਮਾਰੇ ਆ, ਕੀ ਮਿਲਿਆ ਉਹਨਾਂ ਨੂੰ? ਸੋਚਣ ਵਾਲੀ ਗੱਲ ਆ। ਠੀਕ ਹੈ, ਹੁਣ ਕਿੰਨਾ ਨੁਕਸਾਨ ਉਹਨਾਂ ਦਾ ਹੋਇਆ ਹੈ, ਕੱਲ੍ਹ ਦਾ ਨਹੀਂ ਪਤਾ ਕੀ ਹੋਣਾ। ਠੀਕ ਹੈ, ਸੋ ਇਹਨਾਂ ਚੀਜ਼ਾਂ ਦੇ ਮਗਰ ਕੋਈ ਲੱਗਣ ਦਾ ਫਾਇਦਾ ਨਹੀਂ। ਆਪਣੀ ਫੈਮਿਲੀ, ਆਪਣੇ ਮਾਂ ਪਿਓ, ਆਪਣੇ ਬੱਚੇ, ਆਪਣੀ ਘਰ ਵਾਲੀ, ਭੈਣ ਭਰਾ, ਉਹਨਾਂ ਦਾ ਲੁੱਕ ਆਫਟਰ ਕਰੋ। ਆਲਰਾਈਟ, ਥੈਂਕ ਯੂ ਸੋ ਮਚ ਅਟਵਾਲ ਸਾਹਿਬ, ਤੁਸੀਂ ਆਏ, ਗੱਲਬਾਤ ਕੀਤੀ, ਆਪਣਾ ਐਕਸਪੀਰੀਅੰਸ ਜਿਹੜਾ ਤੁਸੀਂ ਸ਼ੇਅਰ ਕੀਤਾ, ਤੁਹਾਡੇ ਧੰਨਵਾਦੀ ਹਾਂ ਜੀ। ਥੈਂਕ ਯੂ। ਸੋ ਗੱਲਬਾਤ ਤੁਸੀਂ ਸੁਣੀ ਹੈ, ਇਹਦੇ ਬਾਰੇ ਕੋਈ ਵਿਚਾਰ ਹੋਣ ਤੁਸੀਂ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਜਿਹੜੀਆਂ ਗੱਲਾਂ ਗੈਸਟ ਵੱਲੋਂ ਕੀਤੀਆਂ ਗਈਆਂ, ਅਸੀਂ ਡਿਸਕਲੇਮਰ ਉਹਦਾ ਦਿੱਤਾ ਹੋਇਆ। ਜ਼ਰੂਰੀ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਜਿਸ ਤਰੀਕੇ ਨਾਲ ਮੈਂ ਸ਼ੁਰੂਆਤ 'ਚ ਦੱਸਿਆ, ਕਿਸੇ ਨੈਰੇਟਿਵ ਨੂੰ ਗੜਨ ਦੀ ਕੋਸ਼ਿਸ਼ ਨਹੀਂ ਹੈ। ਇੱਕ ਵਿਚਾਰ ਜਿਹੜੇ ਰੱਖੇ ਉਹਨਾਂ ਦੇ ਆਪਣੇ ਪਾਸਟ ਐਕਸਪੀਰੀਅੰਸ ਦੇ ਨਾਲ ਜੁੜੇ ਹੋਏ ਆ। ਕਿਸੇ ਕਿਸਮ ਦੀ ਕਿਸੇ ਨੂੰ ਲੱਗਦਾ ਕਿ ਉਹ ਆਪਣੀ ਗੱਲਬਾਤ ਰੱਖਣੀ ਚਾਹੁੰਦੇ ਆ, ਬਸ਼ਰਤੇ ਜੇਕਰ ਉਹ ਮੈਸੇਜ ਦੇ ਵਿੱਚ ਰੱਖਣਾ ਚਾਹੁੰਦੇ, ਮੈਸੇਜ ਵਿੱਚ ਰੱਖ ਸਕਦੇ। ਜੇਕਰ ਕੋਈ ਡਿਗਨੇਟਰੀ ਹੈ, ਕੋਈ ਅਥਾਰਟੀ ਜਿਨ੍ਹਾਂ ਦੇ ਕੋਲ ਹੈ, ਉਹ ਆ ਕੇ ਗੱਲਬਾਤ ਆਪਣੀ ਵੀ ਰੱਖਣਾ ਚਾਹੁੰਦੇ, ਤਾਂ ਡੈਫੀਨੇਟਲੀ ਅਸੀਂ ਉਹਨਾਂ ਨੂੰ ਵੀ ਮੌਕਾ ਜਿਹੜਾ ਉਹ ਜ਼ਰੂਰ ਦੇਵਾਂਗੇ। ਉਹ ਵੀ ਆਪਣੀ ਗੱਲਬਾਤ ਜਿਹੜੀ ਰੱਖ ਸਕਦੇ, ਸਾਡੇ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਆ। ਪ੍ਰੋਗਰਾਮ ਤੁਸੀਂ ਸੁਣਿਆ, ਇਹਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਕਰਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰ ਫਿਰ ਮਿਲਾਂਗੇ ਇੱਕ ਹੋਰ ਡਿਗਨੇਟਰੀ ਦੇ ਨਾਲ, ਇਸੇ ਨਿਊਜ਼ ਚੈਨਲ ਦੇ ਵਿੱਚ, ਨਿਊਜ਼ ਡਰਬੀ। ਸੁਣਦੇ ਰਹੋ। ਬਹੁਤ ਬਹੁਤ ਧੰਨਵਾਦ।